जस टीवी देख रहे हो तुसी, मैं केपी सिंह तुहाडा स्वागत करता हाँ। करतारपुर लांघे ते गल तुरनी शुरू हो चुकी है। ये बहुत चंगा कदम है दोनों मुल्कां दा, इसका स्वागत करना पैंदा है। हालांकि हाथ नहीं मिलेगे पर दोपहर का खाना कट्ठिया ने खाधा, ये भी एक चंगी गल हैगी है। चलो हाथ भी मिल जाएंगे तो उम्मीद करते हैं दिल भी मिल जाएंगे। पहली बैठक हुई है, इस तो अगे भी बैठक होनी है। इसका दौर अटारी तो वाघा तक चलेगा। साडा सवाल यह रहेगा कि दिल्ली तो इस्लामाबाद तक भी चलना चाहिए, कदों चलेगा? सवाल इतने आके क्योंकि गुरु नानक साहब का फलसफा तो यह कहता भाईचारक सांझ होनी चाहिए है, तो शांति जो पहल होनी चाहिए है तो दोनों मुल्कों कट्ठे करनी चाहिए। दहशतगर्द के खिलाफ दोनों मुल्क कट्ठे होने चाहिए है, जंग होनी चाहिए, दहशतगर्द के खिलाफ जंग होनी चाहिए है। बार बार इस मंच तो असं ये तकीद करते हैं। तो करतारपुर लांघे तो मिलनी हो की है, किन्नी गल बनी है तो किन्नी बाकी है? अज बहस क्यों कर रहे हैं तुम दसिए, टू द पॉइंट में पॉइंट्स किहड़े होणगे? करतारपुर लांघे मुतलक भारत पाकिस्तान के नुमाइंदां दी अटारी च बैठक हुई है। अटारी जिहड़ी इंटीग्रेटर चैक पोस्ट है उहदे कोले बैठक हुई है। दोनों मुल्कां वल्लों ड्राफ्ट एग्रीमेंट सांझे कीते गए, खरड़े सांझे कीते गए, दस्सिया गया कि असीं की करना हैगा, तुसीं की करना हैगा। दोनों मुल्कां ने यह सांझ पाई हैगी। 19 मार्च नूं दोनों मुल्कां दे तकनीकी माहर 0 पॉइंट ते चर्चा करनगे। वह तकनीकी पक्ष वाचणगे कि तकनीकी पक्ष होर किवें जिहड़े मैच करने हैगे पॉइंट्स, दोनों मुल्कां दे किवें कोरीडोर बनेगा, उस ते गलबात होवेगी। 2 अप्रैल में पाकिस्तान के वाघा च बैठक होगी, अगली बैठक होनी है। अटारी भारत का आखिरी पिंड है, उत्थे बैठक हो चुकी है। पाकिस्तान का आखिरी पिंड वाघा हैगा, उत्थे बैठक हुण होवेगी जरूर। केंद्रीय गृह मंत्रालय के संयुक्त सकत्तर SCL दास सने होर अधिकारियों ने प्रेस कॉन्फ्रेंस की है इस बैठक तो बाद। हालांकि सांझा बयान है जो जारी कर दिया गया सीगा, प्रेस रिलीज आ गई सी, उस तो बाद यह प्रेस कॉन्फ्रेंस की जाती है। हालांकि पहले खबर आई थी कि सांझी प्रेस कॉन्फ्रेंस हो सकती है, पर यह भारत के अधिकारियों ने वक्री प्रेस कॉन्फ्रेंस की है। उत्थे वीज़ा फ्री एंट्री की मांग की गई है, शनाखत के तौर पर पासपोर्ट से सहमति तकरीबन बन चुकी हैगी है। SCL दास ये दसते हैं जेडे संयुक्त सकत्र है केंद्रीय गृह मंत्रालय के। 5000 श्रद्धालुओं रोजाना दर्शनों की मंजूरी मिले, ये भारत ने मांग रखी है। तो विशेष दिनों में 10,000 होर संगत की भारत ने मांग रखी है, यानी कि जो प्रकाश पुरब हो कोई योजा दिहाड़ा हो जो खास स्थान रखता हो संगत के भावनावान के विचाले, उस दिन 10,000 संगत की इस तो अलावा भारत ने मंग रखी है। भावनावान मुताबक संगत को पैदल जाने की इजाजत मिले। इस तर्क दिता गया कि कई ने किसी तरीके अपनी मन्नत मंगी होंगी है जो पैदल जाना चाहता है, उस तरीके की इजाजत मिलनी चाहिए हैगी, भी मंग रखी गई है। 2019 तक प्रोजेक्ट मुकम्मल करने का टीचा जो मिथ्या गया है। हालांकि कई सवाल जवाब हुए थे जिन्हों सवालों के विचाले कई जवाब है जोड़े वो पूरी तरह नहीं मिले गए, पर फिर भी कोशिश की है मीडिया ने उत्थे सवाल करन दी, सारे सवाल किए उन्होंने। जो संगत जाएगी उस दिन वापसी होएगी, ये भी गल इस प्रेस कॉन्फ्रेंस में कही गई है। करतारपुर लांघे बारे दोनों मुल्कों वालों एनीमेशन वीडियो जारी किया गया, दसया गया कि किस तरीके भारत वालों ये लांघे की तैयारी की जाएगी, जिहड़ा टर्मीनल बनना हैगा, तो उधरों पाकिस्तान वालों पहला ही वीडियो जारी कर दिया गया सीगा किस तरीके का करतारपुर कोरीडोर का सारा ये उन्होंने अगे लैके जाना हैगा काम। तस्वीरें भी तुम्हें दिखा देने क्योंकि एनीमेशन वीडियो देखने तो बाद थोड़ा समझ आ जाएगा किस तरीके ये काम अगे जाना है। भारत वालों ये वीडियो जारी किया गया है, ये तस्वीर तुम साफ देख सकते हो किस तरीके ये सारा काम अगे बढ़ना है। पाकिस्तान वालों वीडियो जारी किया गया किस तरीके कोरीडोर जाएगा, किस तरीके आस पास होटल हस्पताल होर जिहड़ा सारा कुछ बनना है। जिवें जिवें चीज़ें अगे बढ़नगियां असीं तुहानूं दसदे रहांगे। फिलहाल ये वीडियो हैगी है, तो असीं उम्मीद करते हैं कि जल्दी एनीमेशन वीडियो हकीकत में बदल जाए। दोनों मुल्कों वालों बयान भी जारी हुए हैं, वो पहले सुन लिया। फिलहाल जो अभी एज ए फर्स्ट स्टेप जो एग्री हुआ है, जो आइडेंटिफिकेशन डॉक्यूमेंट वो पासपोर्ट होगा, दैट एज ए फर्स्ट स्टेप वी हैव एग्रीड, बिकॉज इसमें थोड़ा मूवमेंट फॉरवर्ड करना जरूरी है। सो एज ए फर्स्ट स्टेप वी हैव एग्रीड दैट द पासपोर्ट विल बी द आइडेंटिफिकेशन डॉक्यूमेंट। उससे रिलेटेड जो बेसिक डिटेल्स हैं वो वर्कआउट हो रहे हैं कि व्हाट इज द मिनिमम डिटेल्स विच कैन बी शेयर्ड, कन्वीनियंटली शेयर्ड, इसके बेसिस पे होगा। दिस इज क्वाइट ए सक्सेस बिकॉज इंडिया के साथ हमारी कोई जॉइंट स्टेटमेंट एक बड़े लंबे अरसे से नहीं हुई। सन 2016 में पोखरा नेपाल में हमने साक समिट की डेट्स पे एग्री किया था, और 2015 में हमने एक जॉइंट स्टेटमेंट में एग्री किया था 9 दिसंबर को। द मीटिंग वेंट वेल जी, हेंस देयर वाज एग्रीमेंट। कुछ चीज़ों पे अभी तक इख्तलाफ है, तफसील मैं नहीं बता सकूँगा, उसकी तरफ इंशाल्लाह कोशिश करेंगे। और 2 अप्रैल को हम इंशाल्लाह इसका सेकंड मीटिंग करेंगे, इस साइड पे करेंगे, आपको दावत देंगे, आपके सामने होगा जो कुछ होगा। चलो
एक चंगा माहौल बनता जा रहा है। सवाल क्यों पूछा, सवाल असं यह पूछा कि करतारपुर लांघे मुतलक भारत किन्नियां मंगा मन्नेगा पाकिस्तान, इस सवाल से ही चर्चा करेंगे। खास पैनल साडा मौजूद है, कोशिश करेंगे संजीदा चर्चा होवे ते तुहानू चीज़ां समझ भी आउण। डॉक्टर गुरदर्शन सिंह ढिल्लो सिख बुद्धिजीवी के तौर पर साडा मौजूद रहेंगे। डॉक्टर ढिल्लो तुहाडा बहुत स्वागत है, हिस्टोरियन ने वैसे, विक्रमजीत सिंह सीनियर पत्रकार ने। ये जम्मू कश्मीर ते जिहड़ी सरहद हैगी है ते भारत पाकिस्तान जी अटारी वाघा सरहद हैगी उसकी चंगी जानकारी रखते, इसलिए विक्रमजीत सिंह हरां नूं सद्दिया क्योंकि डिफेंस बारे उन्हें चंगी समझ हैगी है ते जो सुरक्षा का मामला आता तो फिर विक्रमजीत सिंह हरां तो कमेंट लेने लाजमी बन जाते। विक्रम जी तुहाडा बहुत स्वागत है। अरविंद मित्तल ये भारतीय जनता पार्टी के बुलारे है, भारतीय जनता पार्टी केंद्र सरकार के सब तो वड्डी पार्टी हैगी, इस करके अरविंद मित्तल साहब का भी कमेंट लेना जरूरी है। मित्तल साहब तुहाडा बहुत स्वागत है। सुरजीत सिंह स्वैच कांग्रेस के बुलारे है, तो कांग्रेस भी देश की दूजी सब तो वड्डी पार्टी, वो वक्री गल है कि इस वक्त इन्हां दी सीटां बड़ियां थोड़ियां हैगियां, पर देश की सब तो पुरानी पार्टी कांग्रेस है ते सुरजीत सिंह स्वैच हरां नूं इस करके इत्थे सद्दिया। स्वैच साहब तुहाडा बहुत स्वागत है। हरदीप सिंह श्रोमणी गुरद्वारा प्रबंधक कमेटी के नुमाइंदे आजाद तौर पर, तो इन्हों का पक्ष इस करके इतने रखना लाजमी हैगा क्योंकि श्रोमणी गुरद्वारा प्रबंधक कमेटी या श्रोमणी कमेटी या सिख जथेबंधियां जिहड़े तरीके नाल सोचदियां हैगियां कि उस तरीके से पाकिस्तान ते भारत की गलबात अगे तुर रही है कि नहीं तुर रही, यह हरदीप सिंह समझने की कोशिश करांगे। हरदीप सिंह जी तुहाडा बहुत स्वागत है। सब तो पहला सवाल अरविंद मित्तल साहब तुहानूं करना चाहूँगा। मित्तल साहब, भारत वल्लों ये वार वार ये गल कही जा रही थी कि पासपोर्ट ते वीज़ा फ्री एंट्री की मांग है जी, वो पासपोर्ट ना जरूरी होवे, पर पासपोर्ट ते सहमति है जी तकरीबन बन चुकी है, इस बारे तुहाडी पहली प्रतिक्रिया की है? देखो, वीज़ा फ्री एंट्री इस करके क्योंकि बहुत बड़ी गिनती दे विच लोकां ने हर रोज़ जाने की असी डिमांड की है कि 5000 श्रद्धालु रोज़ जाने हैं तो वीज़ा प्रोसैस जिहड़ा हैगा बड़ा लंबा हुंदा, और आइडेंटिफिकेशन वास्ते पासपोर्ट एक ऐसा डॉक्यूमेंट है हर देश के दे नागरिक दे वास्ते, चाहे जिहड़े हिंदुस्तान के इंडियन ओरिजन के जिहड़े लोग विदेशों रहिंदे हैं जिहड़े भारतीय मूल निवासी उन्होंने कोल भी सब कोल पासपोर्ट हुंदा, तो इस करके पासपोर्ट दे नाल पहचान जिहड़ी है मित्तल साहब मित्तल साहब इजी है। मित्तल साहब इत्थों इह मंग उठी सी कि कई जिहड़े पिंडां दे रहिण वाले लोग है कि जां बजुर्ग है कि उन्हां दे पासपोर्ट नहीं बने हुए है कि उन्हां लई एक वक्री आइडेंटिफिकेशन होनी चाहिए है, वक्री आइडेंटिटी होनी चाहिए है कि उस गल वल अगे गलबात तुर सकती है कि नहीं तुर सकती, जां पासपोर्ट तक ही सीमित रह जावांगे असीं? देखो, मैं हले क्योंकि ये दो देशों के विचकार जिहड़ी गलबात हो रही है, दो देशों दीआं सरकारां दे विचकार गलबात हो रही, मैं उस दे बारे च ज़्यादा जानकारी नहीं है, पर मैनू लगता है कि जो पासपोर्ट के उत्ते कोई गलबात हुई है और सहमति बन रही है तो जरूर यह दोनों देशों की आपसी सहमति दे तो बाद सरजीत सिंह स्वैच तुहाडा इतराज सीगा कि पासपोर्ट नहीं होना चाहिए था, वीज़ा फ्री एंट्री की मांग तुसीं भी कीती सीगी बतौर सूबा सरकार, मेरा सवाल हैगा हुण पासपोर्ट ते सहमति बनती जा रही है कि तुहाडा इतराज उवें कायम रहेगा क्योंकि तुहाडे पॉइंट्स भी उत्थे नोट डाउन होए सीगे, पंजाब सरकार वल्लों भी एक नुमाइंदा उत्थे बैठे हुए सीगे। बिल्कुल बिल्कुल, साडी इह मुख मंग है जी कि जिहड़ा इह उत्थे जाण वास्ते जिहड़ा वीजे दी रिक्वायरमेंट है इह नहीं होनी चाहिए, क्योंकि इहदे जिहड़े ना प्रैक्टिकल आस्पैक्ट्स ने जी, बहुत लोगों को अपने जिहड़े पिंडां दे होर नहीं हैगे ने, बजुर्गों को होरां को नहीं हैगे पासपोर्ट, इस करके साडी मुख मंग हैगी है। लेकिन मैनूं खुशी इस गल दी हैगी है जे तुसीं उहदा ध्यान नाल आपां सुणीए ना जी, जिहड़ी भारत सरकार दे जिहड़े नुमाइंदे सीगे जिहड़ों ने बयान दित्ते ने कि साडे कोल जे असीं साडी पहली जिहड़ी हैगी है पहल वो ये हैगी है कि सितंबर अक्टूबर नवंबर तक असी इहनूं ओपरेशनल कर दीए, तो जदों तक साडी दोनों देशों की सहमति नहीं बनती उस गल ते ये प्रोसैस एवोल्यू अगे होएगी, एवोल्यूटरी प्रोसैस हैगी एवोल्यूशन अगे मतलब अगे वास असी ये कोशिश कर रहे हैं कि जिहड़े पासपोर्ट की रिक्वायरमेंट हैगी है ये भी असी इहनूं बाद दे विच रिमूव कर दीए, फिलहाल असी एक एज आइडेंटिफिकेशन एज आइडेंटिटी तौर पर पासपोर्ट की जिहड़ी हैगी दोनों देश एग्री होए ने। चलो कोई गल नहीं, हजे इस तरह शुरुआत होंदी है ना, तो अगे सानू आस हैगी है कि भारत सरकार ये पूरा काम करके कि इहनू वीज़ा फ्री बनाएगी, असल तो जिहड़ा परपज सॉल्व फिर उस नाल हुंदा जी जो वीज़ा फ्री हो जाएगा एंट्री सारे ठीक है। मैं पासपोर्ट की भी गल करूँगा। सुरजीत सिंह स्वैच, तुम केंद्र सरकार का पाकिस्तान के इमरान खान के प्रधानमंत्री का उन्हों का स्वागत करना चाहते हो? बिल्कुल करांगे जी, बिल्कुल करांगे, दोनों मुल्कों का स्वागत करना, चंगा काम कोई भी करे जी, असी तो इस जिहड़ा काम जिहड़ा कर रहे हैं मोदी सरकार है इहदे वास्ते धन्नवाद भी करांगे, पाकिस्तान सरकार का इमरान खान का भी इस गल ते असी धन्नवाद करांगे कि यह जिहड़ा चंगा काम हैगा ਇਹ ਕੰਮ ਕੋਈ ਵੀ ਕਰੇ ਇਹ ਸਰਕਾਰਾਂ ਕਰ ਰਹੀਆਂ ਸੀ ਦੋਨਾਂ ਧੰਨਵਾਦ ਕਰਦੇ ਹਾਂ। ਮਿੱਤਰ ਸਾਹਿਬ, ਮੈਂ ਬ੍ਰੇਕ ਲੈਣੀ, ਬ੍ਰੇਕ ਤੇ ਜਾਣ ਤੋਂ ਪਹਿਲਾਂ ਇੱਕ ਸਵਾਲ ਤੁਹਾਨੂੰ ਜ਼ਰੂਰ ਪੁੱਛਣਾ ਚਾਹੁੰਦਾ ਜੀ, ਤੁਸੀਂ ਸੂਬਾਈ ਸਿਆਸਤ ਨਾਲ ਸੰਬੰਧ ਰੱਖਦੇ ਹੋ, ਇਸ ਲਈ ਤੁਹਾਡੇ ਦੋਨਾਂ ਦੀਆਂ ਤਕਰੀਰਾਂ ਤਕਰੀਬਨ ਸੇਮ ਹੋਣਗੀਆਂ, ਜਿਹੜੀ ਕੇਂਦਰੀ ਸਿਆਸਤ ਹੈਗੀ ਹੈ ਕੇਂਦਰੀ ਲੀਡਰਸ਼ਿਪ ਹੈ, ਕੀ ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਇਸ ਪੇਜ 'ਤੇ ਇਕੱਠੀਆਂ ਹੈਗੀਆਂ ਕਿ ਨਹੀਂ? ਦੇਖੋ, ਜਿੱਥੇ ਸਵਾਗਤ ਵਾਲੇ ਪੇਜ 'ਤੇ, ਮੈਂ ਸਵਾਗਤ ਵਾਲੀ ਗੱਲ ਕਰਦਾ, ਬਿਲਕੁਲ ਜਿੱਥੇ ਤੱਕ ਕਰਤਾਰਪੁਰ ਸਾਹਿਬ ਲਾਂਘਾ ਖੁੱਲ੍ਹਣ ਦੀ ਗੱਲ ਹੈ, ਮੇਰਾ ਖਿਆਲ ਹੈ ਇਸ ਦੇ ਉੱਤੇ ਤਾਂ ਹਿੰਦੁਸਤਾਨ ਦੀ ਕੋਈ ਵੀ ਪਾਰਟੀ ਵਿਰੋਧ ਨਹੀਂ ਕਰੇਗੀ,
क्योंकि गुरु नानक देव जी महाराज का सारे हिंदुस्तान च नहीं दुनिया च सत्कार है, सारी दुनिया मनती है, सिर्फ हिंदुस्तान दे या पंजाबियों तो अलावा भी बहुत सारे लोग ऐसे हैं जो गुरु साहब की जो जो शिक्षा है, जो गुरु साहब की बाणी है उदे ते यकीन करते हैं। इस करके ये मतभेद होना यह राजनीतिक मुद्दा नहीं है, सब तो बड़ी गल है, राजनीतिक मुद्दा नहीं है, ਇਹ ਮੁੱਦਾ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜਿਆ। ਤੁਸੀਂ ਇਸੇ ਬੈਠੇ ਸੋਚਦੇ ਹੋ ਨਾ ਰਾਜਨੀਤਿਕ ਭਾਵਨਾਵਾਂ ਨਾਲ ਜੁੜਿਆ। ਦਿੱਲੀ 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 ਤੇ ਇਸਲਾਮਾਬਾਦ ਕੁਝ ਹੋਰ ਤਰੀਕੇ ਨਾਲ ਸੋਚਦੀ ਹੈ। ਨਹੀਂ ਨਹੀਂ ਦੇਖੋ ਮੈਂ ਦੱਸਦਾ ਤੁਹਾਨੂੰ, ਇਸ ਦੇ ਬਾਵਜੂਦ ਕਿ ਅੱਜ ਪਾਕਿਸਤਾਨ ਦੇ ਨਾਲ ਭਾਰਤ ਦੇ ਜਿਹੜੇ ਸੰਬੰਧ ਹੈ ਉਹ ਇੱਕ ਐਸੇ ਮੁਕਾਮ ਤੇ ਹੈ ਜਿੱਥੇ ਕਿ ਲੋਕਾਂ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਕਰਤਾਰਪੁਰ ਸਾਹਿਬ ਲਾਂਘੇ ਦਾ ਇਹ ਕੰਮ ਹੁਣ ਬੰਦ ਹੋ ਜਾਏ, ਲੇਕਿਨ ਉਸ ਦੇ ਬਾਵਜੂਦ ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ, ਲੋਕਾਂ ਦੀਆਂ ਰਾਜ ਜਿਹੜੀਆਂ ਧਾਰਮਿਕ ਇੱਛਾਵਾਂ ਉਹਨਾਂ ਨੂੰ ਦੇਖਦੇ ਹੋਏ ਭਾਰਤ ਸਰਕਾਰ ਨੇ ਫੈਸਲਾ ਕੀਤਾ ਕਿ ਅਸੀਂ ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲਬਾਤ ਨੂੰ ਅੱਗੇ ਚਲਾਵਾਂਗੇ ਔਰ ਇਸ ਲਾਂਘੇ ਨੂੰ ਜੋ ਖੋਲਣ ਦਾ ਪ੍ਰੋਗਰਾਮ ਤੈਅ ਕੀਤਾ ਗਿਆ ਸੀ ਉਹ ਉਸੇ ਤਰੀਕੇ ਨਾਲ ਠੀਕ ਹੈ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਅਸੀਂ ਸਿਆਸੀ ਪਾਰਟੀਆਂ ਦੀ ਰਾਏ ਲੈ ਲਈ ਹੈਗੀ ਹੈ, ਵੈਸੇ ਸਿਆਸਤ ਕਹਿੰਦੇ ਇਸ ਮੁੱਦੇ 'ਤੇ ਹੋਣੀ ਚਾਹੀਦੀ, ਪਰ ਸਿਆਸਤ ਹੀ ਹੋ ਰਹੀ ਆ ਹੁਣ ਤੀਕਰ, ਪਰ ਜੇ ਲਾਂਘੇ 'ਤੇ ਗੱਲ ਤੁਰੀ ਹੈਗੀ ਆ ਤਾਂ ਜਿਹੜੇ ਸਾਡੇ ਕੋਲ ਇੱਥੇ ਵਿਦਵਾਨ ਬੈਠੇ ਆ, ਪੱਤਰਕਾਰ ਬੈਠੇ ਹੈਗੇ ਆ, ਉਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਅਸਲ ਵਿੱਚ ਲਾਂਘੇ ਜਿਹੜੀ ਮਿਲਣੀ ਹੈਗੀ ਆ ਉਹ ਕਿਸ ਤਰੀਕੇ ਨਾਲ ਅੱਗੇ ਵਧਣੀ ਚਾਹੀਦੀ ਹੈਗੀ ਹੈ। ਜੇ ਨਵੰਬਰ ਤੱਕ ਦਾ ਟੀਚਾ ਹੈਗਾ ਅਤੇ ਨਵੰਬਰ ਤੋਂ ਪਹਿਲਾਂ ਸਤੰਬਰ ਅਕਤੂਬਰ ਜਿਸ ਤਰੀਕੇ ਨਾਲ ਵੀ ਕੰਮ ਹੋਣਾ ਹੈਗਾ ਉਸ ਕੰਮ ਦੇ ਵਿੱਚ ਕੋਈ ਅੜਿੱਕਾ ਤਾਂ ਨਹੀਂ ਬਣ ਜਾਵੇਗਾ, ਕਿਉਂਕਿ ਇਹੋ ਜਿਹੇ ਸਵਾਲ ਆ ਜਿਹੜੇ ਉਹ ਅੱਗੇ ਆਉਂਦੇ ਪਏ ਆ, ਜਿਹੜੇ ਇਹ ਖਤਰਾ ਜ਼ਾਹਰ ਕਰਦੇ ਕਦੇ ਤਾਈਂ ਕਿ ਇਹੋ ਜਿਹੇ ਸਵਾਲ ਅੜਿੱਕਾ ਬਣ ਸਕਦੇ ਹੈਗੇ ਆ। ਪਰ ਅਸੀਂ ਇੰਤਜ਼ਾਰ ਕਰ ਰਹੇ ਹਾਂ 2 ਅਪ੍ਰੈਲ ਦੀ ਅਗਲੀ ਬੈਠਕ ਦਾ, ਬ੍ਰੇਕ ਤੋਂ ਵਾਪਸ ਆ ਰਹੇ ਹਾਂ, ਤੁਸੀਂ ਥੋੜ੍ਹਾ ਜਿਹਾ ਇੰਤਜ਼ਾਰ ਕਰਿਓ, ਜਲਦੀ ਆ ਰਹੇ ਹਾਂ। ਕਰਤਾਰਪੁਰ ਲਾਂਘੇ ਤੇ ਮਿਲਣੀ ਹੋਈ ਆ, ਕਿੰਨੀ ਗੱਲ ਬਣੀ ਕਿੰਨੀ ਬਾਕੀ ਹੈ, ਸਵਾਲ ਕਿਉਂ ਪੁੱਛ ਰਹੇ, ਵੱਡਾ ਸਵਾਲ ਅਸੀਂ ਪੁੱਛ ਰਹੇ, ਕਰਤਾਰਪੁਰ ਲਾਂਘੇ ਮੁਤਲਕ ਭਾਰਤ ਦੀਆਂ ਕਿੰਨੀਆਂ ਮੰਗਾਂ ਮੰਨੇਗਾ ਪਾਕਿਸਤਾਨ। ਵਿਕਰਮਜੀਤ ਸਿੰਘ, ਜਿਹੜਾ ਪਾਸਪੋਰਟ ਵਾਲਾ ਮਸਲਾ ਹੈਗਾ, ਇੱਥੇ ਸਵਾਲ ਕਰਨਾ ਚਾਹੀਦਾ ਪਾਸਪੋਰਟ ਵਾਲਾ ਜਾਂ ਹਜੇ ਗੱਲ ਤੁਰਨੀ ਚਾਹੀਦੀ ਹੈ? ਦੇਖੋ, ਪਾਸਪੋਰਟ ਇਜ਼ ਦੀ ਮੇਨ ਪ੍ਰੋਬਲਮ। ਸਾਡੇ ਜਿਹੜੇ ਪਿੰਡਾਂ ਦੇ ਲੋਕ ਨੇ ਕਿੰਨਿਆਂ ਕੋਲ ਪਾਸਪੋਰਟ ਹੈਗਾ, ਔਰ ਮੈਂ ਇਹ ਦੇਖ ਰਿਹਾ ਅੱਜ ਦੀ ਮੀਟਿੰਗ ਵਿੱਚ ਕਿ ਪੰਜਾਬ ਗਵਰਨਮੈਂਟ ਦਾ ਇੱਕ ਨੁਮਾਇੰਦਾ ਸੈਕਟਰੀ ਆਈ ਥਿੰਕ PWD ਬੈਠੇ ਸੀ ਉੱਥੇ ਵਿੱਚ, ਔਰ ਉਹਨਾਂ ਨੂੰ ਬਾਅਦ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਬਾਅਦ ਮੌਕਾ ਵੀ ਦਿੱਤਾ ਬੋਲਣ ਦਾ, ਔਰ ਉਹਨਾਂ ਨੇ ਪਾਸਪੋਰਟ ਦੇ ਕੋਈ ਓਬਜੈਕਸ਼ਨ ਨਹੀਂ ਰੇਜ਼ ਕੀਤਾ। ਡਿਸਪਾਈਟ ਦੀ ਸਟੇਟ CM ਮਿਸਟਰ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਪੂਰੀ ਸਟੇਟਮੈਂਟ ਦਿੱਤੀ ਸੀ ਕਿ ਖੁੱਲ੍ਹੇ ਦਰਸ਼ਨ ਦੇ ਵਾਰ ਲਈ ਤੁਸੀਂ ਪਾਸਪੋਰਟ ਔਰ ਵੀਜ਼ਾ ਦੋਨੋਂ ਨੂੰ ਵੇਵ ਕਰੋ। ਸੋ ਇੱਕ ਤਾਂ ਇਹ ਗੱਲ ਹੋਈ, ਦੂਜਾ ਮੈਨੂੰ ਲੱਗਦਾ ਦੋਨੋਂ ਗਵਰਨਮੈਂਟ ਆਫ ਇੰਡੀਆ, ਗਵਰਨਮੈਂਟ ਆਫ ਪਾਕਿਸਤਾਨ ਦੇ ਲੈਵਲ ਦੇ ਇੱਕ ਅੰਡਰਸਟੈਂਡਿੰਗ ਹੈ ਕਿ ਪਾਸਪੋਰਟ 'ਤੇ ਹੀ ਜਾਣਾ ਚਾਹੀਦਾ, ਔਰ ਇਹ ਇੱਕ ਮੇਨ ਪੁਆਇੰਟ ਹੈ ਜਿੱਥੇ ਦੋਨੋਂ ਸਾਈਡਸ ਅੱਜ ਅਗਰੀ ਕੀਤੇ ਨੇ ਕਿ ਪਾਸਪੋਰਟ 'ਤੇ, ਔਰ ਦੋਨੋਂ ਸਾਈਡਸ ਨੇ ਇਸ ਚੀਜ਼ ਨੂੰ ਥੋੜ੍ਹੀ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਨਾ ਜੁਆਇੰਟ ਸਟੇਟਮੈਂਟ ਵਿੱਚ ਇਹ ਪੁਆਇੰਟ ਆਫ ਅਗਰੀਮੈਂਟ ਆਇਆ, ਨਹੀਂ ਤਾਂ ਜੁਆਇੰਟ ਸਟੇਟਮੈਂਟ ਇਹਨਾਂ ਨੂੰ ਕਹਿਣਾ ਚਾਹੀਦਾ ਸੀਗਾ ਕਿ ਪਾਸਪੋਰਟ 'ਤੇ ਅਸੀਂ ਅਗਰੀ ਕਰ ਗਏ ਹਾਂ, ਇਹਨਾਂ ਨੇ ਉਹ ਗੱਲ ਨੂੰ ਉੱਥੇ ਲੁਕਾ ਦਿੱਤੀ। ਪ੍ਰੈਸ ਕਾਨਫਰੰਸ ਵਿੱਚ ਜਾ ਕੇ ਜਦ ਇੱਕ ਪੱਤਰਕਾਰ ਨੇ ਪੁੱਛਿਆ ਕਿ ਤੁਸੀਂ ਕਿਸ ਤਰ੍ਹਾਂ ਜੀ ਇਹਨਾਂ ਨੂੰ ਅਲਾਓ ਕਰੋਗੇ ਜਾਣ ਲਈ, ਅਤੇ ਤਦ ਜੁਆਇੰਟ ਸੈਕਟਰੀ ਗਵਰਨਮੈਂਟ ਆਫ ਇੰਡੀਆ ਮਿਨਿਸਟਰੀ ਆਫ ਹੋਮ ਅਫੇਅਰਸ ਨੇ ਦੱਸਿਆ ਕਿ ਪਾਸਪੋਰਟ ਵਿਲ ਬੀ ਦਾ ਬੇਸਿਕ ਆਈਡੈਂਟੀ। ਅਤੇ ਸਾਡੇ ਜਿਹੜੇ ਆਮ ਲੋਕ ਨੇ ਜਿਨ੍ਹਾਂ ਕੋਲ ਪਾਸਪੋਰਟ ਨਹੀਂ ਹੈ ਉਹ ਕਿਸ ਤਰ੍ਹਾਂ ਜਾਣਗੇ? ਪਹਿਲਾਂ ਤਾਂ ਪੂਰੇ ਪਰਿਵਾਰ ਦਾ ਜਾ ਕੇ ਪਾਸਪੋਰਟ ਬਣਾਉਣ, ਫਿਰ ਜਾ ਕੇ ਅਪਲਾਈ ਕਰਨ, ਫਿਰ ਜਾਣ। ਸੋ ਆਈ ਥਿੰਕ ਇਟ ਇਜ਼ ਜਿਹੜੇ ਗੱਲ ਕਰਦੇ ਨਾ ਸਿੱਖ ਸੈਂਟੀਮੈਂਟਸ ਔਰ ਇਮੋਸ਼ਨਸ ਦੀ ਰਿਸਪੈਕਟ ਕਰਨੀ, ਉਹ ਮੈਨੂੰ ਲੱਗਦਾ ਇਸ ਦੇ ਨਾਲ ਫੁਲਫਿਲ ਨਹੀਂ। ਵਿਕਰਮਜੀਤ ਸਿੰਘ, ਵਿਕਰਮਜੀਤ ਸਿੰਘ, ਮੇਰਾ ਸਵਾਲ ਹੈ, ਜੁਆਇੰਟ ਪ੍ਰੈਸ ਸਟੇਟਮੈਂਟ ਬਿਲਕੁਲ ਹੀ ਪਈ ਹੈ। ਹਾਂ ਬਿਲਕੁਲ, ਮੇਰਾ ਸਵਾਲ ਇਹ ਹੈਗਾ ਕਿ ਜੁਆਇੰਟ ਪ੍ਰੈਸ ਸਟੇਟਮੈਂਟ ਦੇ ਆਧਾਰ 'ਤੇ ਸਾਨੂੰ ਅੱਗੇ ਤੁਰਨਾ ਚਾਹੀਦਾ ਜਾਂ ਜੋ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਉਹਦੇ ਬਿਆਨਾਂ ਨੂੰ ਲੈ ਕੇ ਸਾਨੂੰ ਡਿਬੇਟ ਸ਼ੁਰੂ ਕਰਨੀ ਚਾਹੀਦੀ? ਨਹੀਂ ਦੇਖੋ, ਜੁਆਇੰਟ ਪ੍ਰੈਸ ਸਟੇਟਮੈਂਟ ਇਜ਼ ਨੋਟ ਰਿਵੀਲਿੰਗ ਮੱਚ, ਕੀ ਜੁਆਇੰਟ ਸਟੇਟਮੈਂਟ ਵਿੱਚ ਕੋਈ ਡਿਟੇਲਸ ਨਹੀਂ ਇਹਨਾਂ ਨੇ ਦੱਸੀ, ਡਿਟੇਲਸ ਲਿਖਲੀਆਂ ਨੇ ਪ੍ਰੈਸ ਕਾਨਫਰੰਸ ਵਿੱਚ। ਪਾਕਿਸਤਾਨ ਸਾਈਡ ਨੂੰ, ਪਾਕਿਸਤਾਨ ਸਾਈਡ ਨੇ ਵੀ ਆਪਣੇ ਸਾਈਡ ਤੋਂ ਬੜੀ ਘੱਟ ਡਿਟੇਲਸ ਦਿੱਤੀ ਹੈ, ਇਨਫੈਕਟ ਇੰਡੀਅਨ ਸਾਈਡ ਹੈਜ਼ ਗਿਵਨ ਮੋਰ ਡਿਟੇਲਸ, ਪਾਕਿਸਤਾਨ ਹੈਜ਼ ਬੀਨ ਵੈਰੀ ਵੈਰੀ ਸਰਕਮਸਪੈਕਟ, ਉਹਨਾਂ ਨੇ ਬਹੁਤ ਘੱਟ ਦੱਸਿਆ। ਸੋ ਆਈ ਥਿੰਕ ਅਸੀਂ ਇੰਡੀਅਨ ਸਾਈਡ ਦੀ ਡਿਟੇਲਸ ਨੂੰ ਦੇਖ ਕੇ ਚੱਲਾਂਗੇ। ਆਈ ਥਿੰਕ ਦੂਜੀ ਇਸ਼ੂ ਜਿਹੜਾ ਆਏਗਾ ਕਿ 5,000 ਬੰਦਾ ਮਿਨੀਮਮ ਦਿਨ ਵਿੱਚ, ਔਰ ਵੱਡੇ ਤਿਉਹਾਰਾਂ 'ਤੇ 15,000। ਪਾਕਿਸਤਾਨ ਦੀ ਜਿਹੜੀ ਡਰਾਫਟ ਇਹਨਾਂ ਨੇ ਭੇਜਿਆ ਸੀ ਉਹਦੇ ਵਿੱਚ ਸਿਰਫ 500 ਬੰਦਾ ਸੀ, ਤਾਂ ਆਈ ਥਿੰਕ ਇਹਤੇ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਐਡਜਸਟਮੈਂਟ ਦੀ ਪ੍ਰੋਬਲਮ ਪੈਣੀ ਹੈ, ਕਿਉਂਕਿ 500 ਔਰ 15,000 ਵਿੱਚ ਬਹੁਤ ਵੱਡਾ ਬਹੁਤ ਵੱਡਾ ਫਰਕ। ਤੀਜਾ ਇਸ਼ੂ ਆਏਗਾ ਕਿ ਤੁਹਾਡਾ ਜਿਹੜਾ ਸੀਗਾ ਕਿ ਅਖੰਡ ਪਾਠ ਸਹਿਜ ਪਾਠ ਅਗਰ ਸਾਡੇ ਸ਼ਰਧਾਲੂ ਪਿਲਗ੍ਰਿਮਸ ਉੱਥੇ ਕਰਨਾ ਚਾਹੁੰਦੇ ਨੇ ਅਤੇ ਅਗਰ ਉਹ ਰਾਤ ਨਹੀਂ ਉੱਥੇ ਰਹਿ ਸਕਦੇ ਤਾਂ ਇਹ ਇਸ ਸੈਰੇਮਨੀ ਵਿੱਚ ਜਾਂ ਰਿਚੁਅਲਸ ਵਿੱਚ ਵੀ
ਇਹ ਪ੍ਰੋਬਲਮ ਆਏਗੀ। ਇਹ ਕਿਸ ਤਰ੍ਹਾਂ ਇਹਦੇ ਵਿੱਚ ਤਕਰੀਬਨ ਉਹ ਕਹਿੰਦੇ ਸਹਿਮਤੀ ਬਣ ਚੁੱਕੀ ਹੈ ਕਿ ਸਵੇਰੇ ਜਾਣਾ ਤੇ ਸ਼ਾਮ ਨੂੰ ਵਾਪਸ ਆਉਣਾ ਪਊਗਾ। ਨਹੀਂ ਮੈਨੂੰ ਇਹੀ, ਮੈਂ ਕੱਲ ਵੀ ਇਹ ਗੱਲ ਕਹੀ ਸੀ ਇਸ ਡਿਬੇਟ ਵਿੱਚ ਕਿ ਜਦ ਤੱਕ ਤੁਹਾਡੇ ਸਿੱਖ ਰਿਪ੍ਰੈਜ਼ੈਂਟੇਟਿਵਸ ਨਹੀਂ ਹੈਗੇ ਮੀਟਿੰਗ ਵਿੱਚ ਜਾਂ ਸਟੇਟ ਗਵਰਨਮੈਂਟ ਦੇ ਵੋਕਲ ਰਿਪ੍ਰੈਜ਼ੈਂਟੇਟਿਵਸ ਨਹੀਂ ਨੇ ਤੇ ਇਹ ਸਾਰੀ ਗੱਲ ਦੋਨੋਂ ਗਵਰਨਮੈਂਟ ਤੇ ਡਿਸਾਈਡ ਠੀਕ ਠੀਕ ਹੈ। ਮੈਂ ਇਸ ਸਵਾਲ ਨੂੰ ਲੈ ਕੇ ਆਉਣਾ ਹਰਦੀਪ ਸਿੰਘ ਜੀ, ਜਿਹੜਾ ਹੁਣ ਸਵਾਲ ਉੱਠਦਾ ਪਿਆ ਹੈਗਾ ਜਿਹੜੇ ਰਿਚੁਅਲਸ ਹੈਗੇ ਆ ਜੋ ਰਸਮਾਂ ਹੈਗੀਆਂ ਠੀਕ ਠੀਕ ਹੈ ਠੀਕ ਹੈ ਤੁਹਾਡੀ ਗੱਲ ਠੀਕ ਹੈ ਤੁਹਾਡੀ ਗੱਲ ਜੋ ਰਸਮਾਂ ਹੈਗੀਆਂ ਨੇ ਉਸ ਰਸਮਾਂ ਦੇ ਵਿਚਾਲੇ ਹਾਂ ਠੀਕ ਹੈ ਚਲੋ ਜੋ ਡਾਕਟਰ ਲੋ ਸ਼ਬਦ ਕਹਿ ਰਹੇ ਆ ਅਸੀਂ ਉਹਨਾਂ ਦੇ ਮੁਤਾਬਕ ਹੀ ਚੱਲਾਂਗੇ ਉਹਨਾਂ ਦੇ ਵਿਚਾਲੇ ਇਹ ਚੀਜ਼ਾਂ ਅੱਗੇ ਆ ਸਕਦੀਆਂ ਹਰਦੀਪੁਰੀ ਹਰਦੀਪ ਸਿੰਘ ਜੀ ਜਿਹੜੀ ਜਿਹੜਾ ਸਵਾਲ ਹੈਗਾ ਕਿ ਸਵੇਰੇ ਜਾਣਾ ਅਤੇ ਸ਼ਾਮ ਨੂੰ ਵਾਪਸ ਆਉਣਾ ਪਊਗਾ ਸੇਮ ਡੇ। ਦੇਖੋ ਜੋ ਐਗਰੀਮੈਂਟ ਹੋਇਆ ਹੈ ਉਹ ਤਾਂ ਮੋਰਨਿੰਗ ਜਾ ਕੇ ਵਾਪਸ ਆਉਣ ਦਾ ਹੀ ਹੋਇਆ, ਲੇਕਿਨ ਜੇ ਜਿਸ ਤਰ੍ਹਾਂ ਵਿਕਰਮਜੀਤ ਜੀ ਕਹਿ ਰਹੇ ਨੇ ਕਿ ਅਗਰ ਅਖੰਡ ਪਾਠ ਜਾਂ ਹੋਰ ਇਸ ਤਰੀਕੇ ਦੀ ਕੋਈ ਵੀ ਜੋ ਹੈ ਐਕਟੀਵਿਟੀ ਹੋਣੀ ਹੈ ਉਸਦੇ ਲਈ ਜੋ ਰੈਗੂਲਰ ਵੀਜ਼ਾਜ਼ ਦਾ ਪ੍ਰੋਸੈਸ ਹੈ ਉਹ ਵੀ ਫੋਲੋ ਹੋ ਸਕਦਾ ਉਸਦੇ 'ਚ ਕੋਈ, ਅਗਰ ਮੋਰ ਡੇਜ਼ ਰਹਿਣ ਦੇ ਲਈ ਜਿੱਦਾਂ ਗੁਰਪੁਰਬਾਂ 'ਤੇ ਇਸ ਵਕਤ ਜਿਹੜਾ ਹੈਗਾ ਫੋਰ 1 ਵੀਕ 10 ਡੇਜ਼ ਜਿਹੜੇ ਹੈ ਨੇ ਜਿੱਥੇ ਜਾਂਦੇ ਨੇ ਅਤੇ ਉਸਦੇ ਵਿੱਚ ਸੰਗਤ ਜਾਂਦੀ ਹੈ। ਹਰਦੀਪ ਸਿੰਘ ਜੀ ਫਿਰ ਇੰਝ ਤਾਂ ਇਹ ਆਊਗਾ ਨਾ ਵੀ ਸਵੇਰੇ ਜਾਓ ਸ਼ਾਮ ਨੂੰ ਵਾਪਸ ਆਓ ਫਿਰ ਅਗਲੇ ਦਿਨ ਲਈ ਫਿਰ ਜਾਓ? ਨੋ, ਐਸਾ ਨਹੀਂ ਹੈ। ਮਤਲਬ ਕੋਈ ਨਾ ਕੋਈ ਇਸਦਾ ਹੱਲ ਨਿਕਲ ਸਕਦਾ ਹੈ ਅਤੇ ਕੱਢ ਲਿੱਤਾ ਜਾਣਾ ਚਾਹੀਦਾ ਹੈ, ਕਿਉਂਕਿ ਉਸ ਜਗ੍ਹਾ ਦੇ ਉੱਤੇ ਅਗਰ ਅਖੰਡ ਪਾਠ ਜਾਂ ਹੋਰ ਜੋ ਉੱਥੋਂ ਦੇ ਕੀਰਤਨ ਦਾ ਜਾਂ ਹੋਰ ਜਿਹੜੀ ਵੀ ਐਕਟੀਵਿਟੀ ਹੈਗੀ ਹੈ ਉਹ ਪਾਕਿਸਤਾਨ ਦੇ ਗੁਰਦੁਆਰਾਸ ਦੇ ਵਿੱਚ ਆਲਰੇਡੀ ਚੱਲਦੀ ਵੀ ਪਈ ਹੈ। ਉਹ ਤਾਂ ਸਵਾਲ ਤਾਂ ਹੈ ਲੜੀਵਾਰ ਦਾ। ਨਹੀਂ, ਲੜੀਵਾਰ ਦਾ ਲੜੀਵਾਰ ਵੀ ਅਗਰ ਹੋਏ ਤੇ ਉੱਥੇ ਵੀ ਜੋ ਪ੍ਰਬੰਧ ਗੁਰਦੁਆਰਾਸ ਦੇ ਵਿੱਚ ਆਲਰੇਡੀ ਹੈ ਉਹ ਉਸੇ ਤਰੀਕੇ ਨਾਲ ਵੀ ਲਗਾਤਾਰ ਜਾ ਸਕਦਾ ਹੈ। ਇਸ ਦੇ ਵਿੱਚ ਸੰਗਤ ਦੇ ਜਾਣ ਦਾ ਹੋਇਆ, ਦਰਸ਼ਨਾਂ ਵਾਲਿਆਂ ਦੇ ਜਾਣ ਦਾ ਹੋਇਆ। ਅਗਰ ਕਿਸੇ ਵੀ ਥਾਂ ਦੇ ਉੱਤੇ ਜਾਂਦੇ ਨੇ, ਸੰਗਤ ਜਾਂਦੀ ਹੈ ਤੇ ਉਹ ਜਾ ਕੇ ਉੱਥੇ ਐਕਟੀਵਿਟੀ ਇਸ ਤਰੀਕੇ ਦੀ ਨਹੀਂ ਕਰਦੀ, ਉਹ ਜਾ ਕੇ ਅਖੰਡ ਪਾਠ ਨਹੀਂ ਕਰਦੀ, ਬਲਕਿ ਲੋਕਲ ਹੀ ਪ੍ਰਬੰਧ ਹੁੰਦਾ ਹੈ ਮੋਸਟ ਆਫ ਦ ਟਾਈਮਸ। ਔਰ ਮੇਰੇ ਖਿਆਲ ਉਹਨਾਂ ਗੁਰਦੁਆਰਾਸ ਦੇ ਵਿੱਚ ਆਲਰੇਡੀ ਹੋਏਗਾ ਤੇ ਅਗਰ ਇੱਧਰ ਦੀ ਸੰਗਤ ਨੇ ਜਾਂ SGPC ਜਾਂ ਕਿਸੇ ਤਰੀਕੇ ਇੱਥੋਂ ਜਾਣ ਦਾ ਹੋਵੇ ਤੇ ਉਹ ਜਿਸ ਤਰੀਕੇ ਨਾਲ ਇਹਨਾਂ ਦੇ ਵੀਕ 10 ਡੇਜ਼ ਦੇ ਵੀਜ਼ਾਜ਼ ਹੁੰਦੇ ਨੇ ਉਹੋ ਜਿਹਾ ਵੀ ਕੋਈ ਪ੍ਰੋਸੈਸ ਹੋ ਸਕਦਾ ਹੈ। ਫਿਰ ਤਾਂ ਵੀਜ਼ਾ ਹੀ ਲੈਣਾ ਪਊਗਾ ਨਾ, ਫਿਰ ਤਾਂ ਵੀਜ਼ਾ ਹੀ ਲੈਣਾ ਪਊਗਾ ਨਾ, ਫਿਰ ਉਹ ਵੀਜ਼ਾ ਫ੍ਰੀ ਦੀ ਮੰਗ ਕਰਦੇ ਨੇ, ਵੀਜ਼ਾ ਦਾ ਪ੍ਰੋਸੈਸ ਹੈ। ਬਟ ਮੇਰੇ ਮੁਤਾਬਿਕ ਇਟਸ ਨਾਟ ਅ ਬਹੁਤੀ ਵੱਡੀ ਇਸ਼ੂ ਨਹੀਂ ਹੈ, ਕਿਉਂਕਿ ਆਲਰੇਡੀ ਉਹਨਾਂ ਦੇ ਉੱਥੇ ਪ੍ਰਬੰਧ ਇਹ ਹੁੰਦੇ ਨੇ ਰੈਗੂਲਰ। ਹਰਦੀਪ ਸਿੰਘ ਜੀ, ਇੱਕ ਸਵਾਲ ਜਿਹੜਾ ਵਿਕਰਮਜੀਤ ਰਾਣਾ ਨੇ ਕਿਹਾ ਕਿ ਕੋਈ ਸਿੱਖ ਨੁਮਾਇੰਦਾ ਉੱਥੇ ਹੋਣਾ ਚਾਹੀਦਾ ਸੀਗਾ, ਇਸ ਗੱਲ ਨਾਲ ਤੁਸੀਂ ਐਗਰੀ ਕਰਦੇ ਹੋ? ਹਾਂ, ਕਿਉਂਕਿ ਜੇ ਸਿੱਖ ਨੁਮਾਇੰਦਾ ਉੱਥੇ ਨਾ ਵੀ ਹੋਵੇ, ਮੇਰਾ ਸਵਾਲ ਇਹ ਹੈ ਉਹਦੇ ਪੁਆਇੰਟਸ ਤਾਂ ਆਪਾਂ ਲੈ ਕੇ ਉੱਥੇ ਮੀਟਿੰਗ ਵਿੱਚ ਡਿਸਕਸ ਕੀਤੇ ਹੋਣਗੇ ਨਾ। ਮੇਰਾ ਖਿਆਲ ਜਿਹੜੇ ਜੋ ਸਿੱਖ ਬਾਡੀਜ਼ ਦੇ ਕੰਸਰਨਸ ਨੇ ਜਾਂ ਇੱਕ ਆਮ ਸਿੱਖ ਦੀ ਜਿਹੜੀ ਭਾਵਨਾ ਹੈ ਉਸ ਦੇ ਮੱਦੇਨਜ਼ਰ ਹੀ ਬਹੁਤੀਆਂ ਗੱਲਾਂ ਕੀਤੀਆਂ ਗਈਆਂ। ਔਰ ਇੱਕ ਸੀ ਕਿ ਖੁੱਲ੍ਹੇ ਦਰਸ਼ਨ ਦੇ ਦਾਇਰੇ ਹੋਣ, ਔਰ ਉਹ ਅਗਰ ਕਿਸੇ ਵੱਲੋਂ ਵੀ ਰਾਈਟ ਪੁਆਇੰਟਸ ਰੇਜ਼ ਕੀਤੇ ਜਾਂਦੇ ਨੇ ਤਾਂ ਕੋਈ ਵੱਡਾ ਹਰਜ਼ ਨਹੀਂ ਹੈ। ਔਰ ਅਗਰ ਨੁਮਾਇੰਦਾ ਕੋਈ ਹੋਵੇ ਤਾਂ ਕਿਸੇ ਤਰੀਕੇ ਦੀ ਕੋਈ ਇਸ਼ੂ ਨਹੀਂ ਬਣੇਗੀ, ਕੋਈ ਪ੍ਰੋਬਲਮ ਨਹੀਂ ਆਏਗੀ। ਕੋਈ ਅਗਰ ਉਹਨਾਂ ਦੇ ਕੰਸਰਨਸ ਹੋਣਗੇ ਉਹ ਨਾਲ ਦੀ ਨਾਲ ਐਡਰੈਸ ਕੀਤੇ ਜਾਂਦੇ ਨੇ। ਡਟ ਲਓ, ਗੁਰੂ ਨਾਨਕ ਸਾਹਿਬ ਦਾ ਫਲਸਫਾ ਤਾਂ ਪੂਰੀ ਕਾਇਨਾਤ ਨੂੰ ਇੱਕ ਕਰਦਾ ਹੈ, ਫਿਰ ਸਿੱਖ ਨੁਮਾਇੰਦੇ ਦੀ ਬਜਾਏ ਮਿਲਣਾ ਤਾਂ ਉਹ ਨੁਮਾਇੰਦਾ ਉੱਥੇ ਹੋਣਾ ਚਾਹੀਦਾ ਸੀਗਾ ਜਿਹਨੂੰ ਸਭ ਕੁਝ ਪਤਾ ਹੋਵੇ, ਜਾਂ ਉਹਦੇ ਪੁਆਇੰਟਸ ਉੱਥੇ ਮੀਟਿੰਗ ਦੇ ਵਿੱਚ ਪੂਰੇ ਡਿਸਕਸ ਹੋਣੇ ਚਾਹੀਦੇ ਸੀ। ਦੇਖੋ, ਪਹਿਲੀ ਤਾਂ ਗੱਲ ਆ ਸਿੱਖੀਜ਼ਮ ਦਾ ਐਸੈਂਸ ਜਾਂ ਅੰਡਰਸਟੈਂਡਿੰਗ ਵਾਟ ਸਿੱਖੀਜ਼ਮ ਇਜ਼, ਵਾਟ ਫਾਰ ਸਿੱਖੀਜ਼ਮ ਸਟੈਂਡਸ, ਇਹ ਗੱਲ ਉੱਥੇ ਕਿਸੇ ਬੰਦੇ ਨੂੰ ਜ਼ਰੂਰ ਬਿਠਾਉਣਾ ਚਾਹੀਦਾ ਸੀ। ਦੂਸਰੀ ਗੱਲ ਆ ਵੀਜ਼ਾ ਅਤੇ ਆਈਡੈਂਟੀਟੀ ਦੀ, ਆਈਡੈਂਟੀ ਬਾਰੇ ਪਾਸਪੋਰਟ ਇੱਕ ਇਸ਼ੂ ਆ। ਮੈਂ ਸਮਝਦਾ ਪਾਸਪੋਰਟ ਨੂੰ ਐਲੀਮੀਨੇਟ ਕੀਤਾ ਜਾ ਸਕਦਾ ਜੇ ਪਿੰਡ ਦਾ ਸਰਪੰਚ ਉਹਨੂੰ ਸਟੈਂਪ ਦਿੱਤੀ ਹੋਈ ਆ, ਵੇਰੀਫਿਕੇਸ਼ਨ ਉਹ ਪਿੰਡਾਂ ਦੇ ਲੋਕਾਂ ਦੀ ਕਰਦਾ, ਬੱਚਿਆਂ ਦੀ, ਸਕੂਲਾਂ ਦੀ, ਐਡਮਿਸ਼ਨਾਂ ਲਈ ਕਰਦਾ, ਹੋਰ ਬਹੁਤ ਕਿਸਮ ਦੀਆਂ ਵੇਰੀਫਿਕੇਸ਼ਨਸ ਉਹਦੇ ਹੱਥੋਂ ਨਿਕਲਦੀਆਂ ਪਿੰਡਾਂ ਦੇ ਸਰਪੰਚਾਂ ਤੋਂ। ਪਿੰਡਾਂ ਦੇ ਲੋਕਾਂ ਲਈ ਉਹ ਬਹੁਤ ਈਜ਼ੀ ਅਤੇ ਸਿੰਪਲ ਤਰੀਕਾ ਹੋਏਗਾ ਜਿਸ ਦੇ ਵਿੱਚ ਨਾ ਤਾਂ ਉਹਨਾਂ ਦਾ ਖਰਚਾ ਹੋਵੇ, ਨਾ ਉਹਨਾਂ ਦੀ ਕਿਸੇ ਜਗ੍ਹਾ ਜਾਣ ਦੀ ਭਕਾਈ ਹੋਵੇ ਪਾਸਪੋਰਟ ਬਣਾਉਣ ਦੀ ਜਾਂ ਇਸ ਕਿਸਮ ਦੇ ਪ੍ਰੋਸੈਸ ਦੇ ਵਿੱਚ ਦੀ ਲੰਘਣ ਦੀ। ਫਿਰ ਸਿਕਿਉਰਿਟੀ ਰੀਜ਼ਨ ਦਾ ਵੀ ਇੱਕ ਗੱਲ ਵਾਰ ਵਾਰ ਕਹੀ ਜਾ ਰਹੀ ਹੈ ਨਾ, ਸਿਕਿਉਰਿਟੀ ਤੁਹਾਨੂੰ ਵੀ ਪਤਾ ਕਿਸ ਤਰੀਕੇ ਨਾਲ ਸਟੈਂਪ ਲੱਗ ਜਾਂਦੀਆਂ ਪਿੰਡਾਂ ਦੇ ਵਿੱਚ, ਆਧਾਰ ਕਾਰਡ ਆਈਡੈਂਟੀ ਦਾ ਕੁਐਸਚਨ ਹੈ ਨਾ, ਆਧਾਰ ਕਾਰਡ ਵੀ ਹੈ ਆਲਰੇਡੀ। ਜੇ ਫਰਜ਼ ਕਰੋ ਪਿੰਡਾਂ ਦੇ ਲੋਕਾਂ ਕੋਲ ਆਧਾਰ ਕਾਰਡ ਨਹੀਂ ਵੀ ਹੈ ਤਾਂ ਪਿੰਡ ਦੇ ਸਰਪੰਚ ਆਈਡੈਂਟੀਫਾਈ ਕਰ ਸਕਦਾ। ਅਸੀਂ ਇੱਥੇ ਸਕੂਲ ਦੀ ਮੈਨੇਜਮੈਂਟ ਦੇ ਵਿੱਚ, ਮੈਂ ਹਾਂ ਉੱਥੇ ਲੋਕਾਂ ਨੂੰ ਬਹੁਤ ਸਾਰੇ ਕਨਸੈਸ਼ਨ ਦਿੰਦੇ ਹਾਂ ਲੱਖਾਂ ਰੁਪਏ ਦੇ, ਉਹ ਸਿਰਫ ਕਿਸ ਬੇਸਿਸ 'ਤੇ ਦੇਈਦੇ ਆ ਕਿ ਪਿੰਡ ਦਾ ਸਰਪੰਚ ਉਹਨੂੰ ਆਈਡੈਂਟੀਫਾਈ ਕਰਦਾ ਜੀ ਇਹਦਾ ਬਾਪ ਮਰਿਆ ਵਾ, ਇਹਦੇ ਬਾਪ ਨੇ ਖੁਦਕੁਸ਼ੀ ਕਰ ਲਈ, ਇਹਨੇ ਉਹ ਕਰ ਲਿਆ, ਉਹ ਕਰ ਲਿਆ, ਜੋ ਵੀ ਆ, ਇਹਦੇ ਕੋਲ ਕੋਈ ਜ਼ਮੀਨ ਨਹੀਂ ਹੈ। ਮਤਲਬ ਵੀ ਕੰਸਿਡਰ ਦੈਟ ਆਈਡੈਂਟੀ ਐਂਡ ਵੀ ਗਿਵ ਕਨਸੈਸ਼ਨ ਵਰਥ ਲੈਕਸ ਆਫ ਰੁਪੀਸ ਟੂ ਦੀ ਚਿਲਡਰਨ ਔਨ ਦੀ ਬੇਸਿਸ ਆਫ ਦੈਟ ਯੂ ਨੋ ਆਈਡੈਂਟੀਫਿਕੇਸ਼ਨ ਗਿਵਨ ਬਾਈ ਦੀ ਸਰਪੰਚ। ਰਿਕਮੈਂਡੇਸ਼ਨ ਹੈ ਜਿਹੜੀ ਉਹ ਆਪਣੇ ਵਿੱਚ ਪਈ ਹੁੰਦੀ ਹੈ, ਸਰਪੰਚ ਗਲਤ ਦੇ ਹੀ ਨਹੀਂ ਸਕਦਾ ਕਿਉਂਕਿ ਉਹ ਚੈਲੰਜ ਹੋ ਜਾਏਗਾ।
ਚੈਲੰਜ ਹੋ ਜਾਏਗਾ। ਹੀ ਵੀ ਬੀ ਬਿਹਾਈਂਡ ਕਿਹਾ ਕਿ ਪਾਸਪੋਰਟ ਦੇ ਨਾਲ ਅਸੀਂ ਹੋਰ ਜਿਹੜੇ ਆਇਡੈਂਟੀਟੀ ਦੀ ਗੱਲ ਕਰ ਰਹੇ ਹਾਂ, ਮਤਲਬ ਤਾਂ ਈਜ਼ੀ ਦੇ ਹੈਵ ਨਾਟ ਸੈਡ ਇਟ, ਉਹਨਾਂ ਨੇ ਕਿਹਾ ਸਿਰਫ ਪਾਸਪੋਰਟ ਵਿਲ ਬੀ ਦੀ ਆਇਡੈਂਟੀਟੀ। ਚਲੋ ਇਸ ਦੇ ਇਸ ਦੇ ਆਲਟਰਨੇਟਿਵ ਦਿੱਤੇ ਜਾ ਸਕਦੇ ਆ ਜਿਹੜੇ ਈਜ਼ੀ ਵੀ ਹੋਣ, ਲੋਕਾਂ ਨੂੰ ਮੁਸ਼ਕਲਾਂ ਨਾ ਆਉਣ। ਆਪਾਂ ਤਾਂ ਸਿਰਫ ਇਹੀ ਦੇਖਣਾ ਵੀ ਲੋਕਾਂ ਨੂੰ ਪ੍ਰੋਬਲਮ ਨਾ ਆਵੇ। ਐਬਸੋਲੂਟਲੀ, ਹਾਂਜੀ ਨਹੀਂ, ਅਗਲੀ ਮੀਟਿੰਗ ਵਿੱਚ ਇਸ ਤੇ ਗੱਲ ਹੋ ਸਕਦੀ ਹੈ ਕਿ ਹੋਰ ਇਹੋ ਜੀ ਦੇਣੀ ਚਾਹੀਦੀ ਸੀ। ਇਹੀ ਗੱਲ ਜਿਹੜੀ ਮੈਂ ਬਿਕਰਮਜੀਤ ਦੀ ਸਪੋਰਟ ਕਰ ਰਿਹਾ ਗੱਲ ਦੀ ਕਿ ਕੋਈ ਬੰਦਾ ਹੁੰਦਾ ਜਿਹੜਾ ਪੰਜਾਬ ਦੇ ਇਥੋਸ ਨੂੰ ਫਰੋਮ ਦੀ ਵਿਲੇਜ ਲੈਵਲ ਅਪ ਟੂ ਦੀ ਹਾਈਐਸਟ ਲੈਵਲ ਅੰਡਰਸਟੈਂਡ ਕਰਦਾ ਹੁੰਦਾ, ਉਹ ਇਹ ਗੱਲ ਕਹਿ ਸਕਦਾ ਸੀ ਕਿ ਇਸ ਕਿਸਮ ਦੇ ਰਿਮੋਟ ਏਰੀਆਜ਼ ਆ ਜਿੱਥੇ ਵਿਚਾਰੇ ਕਈ ਤਾਂ ਪਿੰਡਾਂ ਦੇ ਲੋਕ ਸ਼ਹਿਰਾਂ 'ਚ ਨਹੀਂ ਗਏ, ਕਈਆਂ ਨੇ ਜਹਾਜ਼ ਹੀ ਨਹੀਂ ਦੇਖਿਆ, ਨਾ ਚੜ੍ਹਦਾ ਦੇਖਿਆ ਨਾ ਉਤਰਦਾ ਦੇਖਿਆ। ਭਾਈ ਜੀ ਇੱਦਾਂ ਜਿਹੜਾ ਨਾ ਇਹ ਜਿਹੜਾ ਅੱਜ ਗੱਲ ਹੋਈ ਹੈ, ਅੱਜ ਗੱਲ ਹੋਈ ਹੈ, ਦੇਖੋ ਸ਼ੁਰੂਆਤ ਦੇ ਵਿੱਚ ਮੁਸ਼ਕਲਾਂ ਤਾਂ ਆਉਣਗੀਆਂ, ਅਗਰ ਦੋਨਾਂ ਦੇਸ਼ਾਂ ਦੀ ਜਿਹੜੀ ਮਨਸ਼ਾ ਹੈ ਉਹ ਕਲੀਅਰ ਹੋਵੇ। ਲਾਂਘੇ ਦਾ ਮਤਲਬ ਤਾਂ ਇਹੀ ਹੁੰਦਾ ਕਿ ਕੋਈ ਪਾਸਪੋਰਟ ਦੀ ਲੋੜ ਨਹੀਂ, ਕਿਸੇ ਹੋਰ ਰਿਕੁਆਇਰਮੈਂਟ ਦੀ ਲੋੜ ਨਹੀਂ, ਹਜੇ ਆਈਡੈਂਟੀ ਪਰੂਫ ਹੋਵੇ ਤੇ ਤੁਸੀਂ ਜਾ ਕੇ ਮੁੜਿਆ ਹੋ। ਅਦਰਵਾਈਜ਼ ਤੁਸੀਂ ਦੂਜੇ ਕੰਟਰੀ 'ਚ ਵਿਜਿਟ ਕਰਨਾ, ਫਿਰ ਤਾਂ ਵੀਜ਼ੇ ਦੀ ਲੋੜ ਪੈਣੀ ਹੈ, ਪਾਸਪੋਰਟ ਪੈਣੀ ਹੈ। ਲਾਂਘੇ ਦਾ ਮਤਲਬ ਇਹੀ ਹੈ, ਕੋਰੀਡੋਰ ਦਾ ਮਤਲਬ ਇਹੀ ਹੈ, ਪਿੰਜਰਾ ਹੈ ਇੱਕ ਉਹ ਕੋਰੀਡੋਰ ਦੇ ਵਿੱਚ ਤੁਸੀਂ ਵਿਦਆਊਟ ਐਨੀ ਹਿੰਡਰੈਂਸ ਜਾ ਸਕੋ। ਠੀਕ ਹੈ, ਡਟਿਲੋ ਲੇਕਿਨ ਮੈਂ ਕਲੀਅਰ ਕੀਤਾ ਉਹਨਾਂ ਨੇ ਕਿ ਅਸੀਂ ਸਟਾਰਟ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ, ਠੀਕ ਹੈ, ਹੌਲੀ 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 ਇਹ ਸਾਰੇ ਅਸੀਂ ਜਿਹੜੇ ਹਰਡਲ ਦੇ ਰਿਮੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਡਟਿਲੋ, ਇਸੇ ਸੰਦਰਭ 'ਚ ਮੈਂ ਇੱਕ ਗੱਲ ਦੱਸਦਾ, ਤੁਸੀਂ ਸ਼ਾਇਦ ਸਾਰਿਆਂ ਨੂੰ ਪਤਾ ਹੋ ਜਿਹੜੇ ਟਰੈਵਲ ਕਰਦੇ ਆ, ਸਿੰਗਾਪੁਰ ਦੇ ਵਿੱਚ ਜੇ ਤੁਹਾਡੀ ਅਰਾਈਵਲ ਅਤੇ ਡਿਪਾਰਚਰ ਦਾ ਕਾਫੀ ਸਪੈਨ ਹੈ ਨਾ 6-7 ਘੰਟਿਆਂ ਦਾ, ਉਹ ਪਾਸਪੋਰਟ ਰੱਖ ਲੈਂਦੇ, ਤੁਹਾਨੂੰ ਫਰੀ ਰਾਈਡ ਦਿੰਦੇ ਆ ਸਾਰਾ ਸਿੰਗਾਪੁਰ, ਤੁਹਾਨੂੰ ਦਿਖਾ ਕੇ ਫਿਰ ਵਾਪਸ ਉੱਥੇ ਚੜ੍ਹ ਕੇ ਤੁਹਾਡਾ ਪਾਸਪੋਰਟ ਤੁਹਾਨੂੰ ਦੇ ਦਿੰਦੇ। ਅੱਜ ਤੱਕ ਇੱਕ ਵੀ ਕੋਈ ਐਸੀ ਘਟਨਾ ਨਹੀਂ ਹੋਈ ਜਿਹਦੇ ਵਿੱਚ ਕੋਈ ਕਿਸੇ ਕਿਸਮ ਦੀ ਮਿਸ਼ੈਪ ਹੋਵੇ ਜਾਂ ਕੋਈ ਉਹਦਾ ਪਾਸਪੋਰਟ ਗੁੰਮ ਹੋ ਗਿਆ ਜਾਂ ਕੋਈ ਪ੍ਰੋਬਲਮ ਕਿਸੇ ਟੂਰਿਸਟ ਨੂੰ ਆਈ। ਕੇਪੀ, ਆਈ ਥਿੰਕ ਪਾਸਪੋਰਟ ਮੀਨਸ ਜਿਹੜਾ ਓਬਜੈਕਟਿਵ ਸੀ ਕਿ ਟਰਬਲ ਫਰੀ ਹੋਣਾ ਚਾਹੀਦਾ ਹੈ, ਸ਼ਰਧਵਾਲਾਂ ਨੂੰ ਪ੍ਰੋਬਲਮ ਨਹੀਂ ਪੈਣੀ ਚਾਹੀਦੀ, ਉਹ ਬਿਲਕੁਲ ਸਟੈਂਡਸ ਡਿਫੀਟਡ ਵਿਦ ਅ ਪਾਸਪੋਰਟ, ਪੁਆਇੰਟ 1। ਪੁਆਇੰਟ 2, ਇਹ ਜਿਹੜਾ ਪਾਸਪੋਰਟ ਦੀ ਇਨਸਿਸਟੈਂਸ ਔਨ ਦਾ ਗਵਰਨਮੈਂਟ ਆਫ ਇੰਡੀਆ, ਇਹ ਇਟ ਇਜ਼ ਕੀਪਿੰਗ ਇਨ ਮਾਇੰਡ ਦਾ ਸਿਕਿਉਰਿਟੀ ਫਰੇਮਵਰਕ, ਔਰ ਇਹ ਆਪਣੇ ਸਪੋਰਟਰ ਨੂੰ ਦੱਸਣਾ ਚਾਹੁੰਦੇ ਨੇ ਕਿ ਤੁਸੀਂ ਫਿਕਰ ਨਾ ਕਰੋ, ਅਸੀਂ ਬੜੇ ਸਿਕਿਉਰਿਟੀ ਮੈਜਰਸ ਟਾਈਟ ਕਰ ਰਹੇ ਹਾਂ। ਇਹਨਾਂ ਦਾ ਇਹ ਸੁਬਰਾਮਨਿਅਮ ਸਵਾਮੀ ਹੈਗਾ ਰਾਜਯ ਸਭਾ ਐਮ ਪੀ, ਉਹਦੇ ਤੁਸੀਂ ਸਟੇਟਮੈਂਟ ਪੜ੍ਹੋ, ਉਹ ਕਹਿੰਦਾ ਇਹ ਪਾਸਪੋਰਟ 'ਤੇ ਵੀ ਨਹੀਂ ਜਾਣਾ ਚਾਹੀਦਾ, 6 ਮਹੀਨੇ ਪਹਿਲੇ ਅਪਲਾਈ ਕਰੋ ਤਦ ਭੇਜੋ। ਦੇਖੋ, ਦੋ ਦੇਸ਼ ਜਦੋਂ ਬੈਠਦੇ ਆ, ਅਸੀਂ ਕੀ ਸੋਚਦੇ ਆ, ਅਸੀਂ ਕੀ ਚਾਹੁੰਦੇ ਆ, ਦੈਟਸ ਅ ਡਿਫਰੈਂਟ ਇਸ਼ੂ। ਲੇਕਿਨ ਜਦ ਦੂਸਰੇ ਦੇਸ਼ ਨੇ ਸਹਿਮਤੀ ਦੇਣੀ ਹੈ ਤਾਂ ਉਹ ਚੀਜ਼ਾਂ ਆਪਸ ਦੇ ਵਿੱਚ ਮਟੀਰੀਅਲਾਈਜ਼ ਹੁੰਦੀਆਂ, ਯਾਨੀ ਕਿ ਦੋ ਦੇਸ਼ਾਂ ਵਿੱਚ ਜਿਹੜੀ ਗੱਲਬਾਤ ਹੁੰਦੀ ਉਸ ਤੋਂ ਇਲਾਵਾ ਜਿਹੜੀ ਬਿਆਨਬਾਜ਼ੀ ਹੁੰਦੀ ਉਹ ਬਿਲਕੁਲ ਫਾਲਤੂ ਹੁੰਦੀ ਹੈ। ਨਹੀਂ ਨਹੀਂ, ਪਹਿਲੇ ਸੁਣ ਲਓ ਗੱਲ ਨੂੰ, ਤੁਸੀਂ ਆਪਣੇ ਆਪ ਮਤਲਬ ਨਾ ਕੱਢੋ। ਨਹੀਂ, ਫਿਰ ਇਹਦਾ ਤੁਹਾਡੇ ਕਵਰ ਹੀ ਕੱਢ ਰਿਹਾ ਨਾ ਮੈਂ, ਤੁਸੀਂ ਜੋ ਕਹਿ ਰਹੇ ਹੋ ਮੈਨੂੰ। ਪਹਿਲੇ ਗੱਲ ਪੂਰੀ ਸੁਣੋ, ਹਾਂ ਪੂਰੀ ਗੱਲ ਸੁਣੋ, ਤੁਸੀਂ ਸੁਬਰਾਮਨਿਅਮ ਸਵਾਮੀ ਦੇ ਬਿਆਨਾਂ ਸਹਿਮਤ ਹੋ ਕਿ ਨਹੀਂ? ਸੁਬਰਾਮਨਿਅਮ ਸਵਾਮੀ ਇਜ਼ ਨਾਟ ਰਿਪਰੈਜ਼ੈਂਟਿੰਗ ਦੀ ਗਵਰਨਮੈਂਟ, ਉਹ ਆਪਣਾ ਬੀਜੇਪੀ ਉਹਦੇ ਸਟੈਂਡ ਤੋਂ ਪਾਸੇ ਹੈ। ਬੀਜੇਪੀ ਨੇ ਕਿਤੇ ਨਹੀਂ ਕਿਹਾ ਵੀ ਸਾਡੀ ਕਿਆ ਡਿਮਾਂਡ ਹੈ, ਬੀਜੇਪੀ ਉਹਨਾਂ ਦੇ ਬਿਆਨ ਦੇ ਨਾਲ ਖੜੀ ਹੈ ਕਿ ਨਹੀਂ? ਪਹਿਲੇ ਇੱਕ ਮਿੰਟ ਵਾਲੀ ਗੱਲ, ਬੀਜੇਪੀ ਉਹਨਾਂ ਦੇ ਬਿਆਨ ਨਾਲ ਖੜੀ ਹੈ? ਸੁਬਰਾਮਨਿਅਮ ਸਵਾਮੀ ਇਜ਼ ਨਾਟ ਦੀ ਇਸ਼ੂ। ਸੁਬਰਾਮਨਿਅਮ ਸਵਾਮੀ ਅੱਜ ਨਾ ਡਿਬੇਟ ਦਾ ਇਸ਼ੂ ਹੈ, ਨਾ ਕਰਤਾਰਪੁਰ ਸਾਹਿਬ ਲਾਂਘੇ ਦੇ ਬਾਰੇ 'ਚ ਕੋਈ ਇਸ਼ੂ ਹੈ। ਕਰਤਾਰਪੁਰ ਸਾਹਿਬ ਲਾਂਘੇ ਦੀ ਜਿਹੜੀ ਗੱਲਬਾਤ ਹੋਣੀ ਹੈ ਉਹ ਦੋ ਸਰਕਾਰਾਂ ਦੀ ਫਰੇਮਵਰਕ ਦੇ ਵਿੱਚ ਹੋਣੀ ਹੈ, ਦੋਨੋਂ ਸਰਕਾਰਾਂ ਦੀ ਜਿੰਨਾ ਜਿਸ ਤਰ੍ਹਾਂ ਸਹਿਮਤੀਆਂ ਬਣਦੀਆਂ ਜਾਣਗੀਆਂ ਉਸ ਤਰ੍ਹਾਂ ਰਸਤੇ ਖੁੱਲ੍ਹਦੇ ਜਾਣਗੇ। ਯਾਦ ਤਰੀਕੇ ਗੱਲ ਕਰ ਲਈ ਮਿੱਤਰ ਸਾਹਿਬ, ਚਲੋ ਠੀਕ ਹੈ, ਛੋੜਾ ਬ੍ਰੇਕ ਲੈਣੇ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ। ਜਦੋਂ ਵੀ ਲਾਂਘੇ ਦੀ ਗੱਲ ਤੁਰਦੀ ਆ ਇਹੋ ਜਿਹੇ ਸਵਾਲ ਆਉਂਦੇ ਜਿਹੜੇ ਅੜਿੱਕਾ ਡਾਉਣ ਦੀ ਕੋਸ਼ਿਸ਼ ਵਿੱਚ ਆ ਜਾਂਦੇ ਆ ਸਾਹਮਣੇ। ਸਵਾਲ ਇਹ ਹੈਗਾ, ਖਾਲਿਸਤਾਨ ਦਾ ਸਵਾਲ ਵੀ ਵਾਰ ਵਾਰ ਘੁੰਮਦਾ ਹੈਗਾ, ਮੈਂ ਉਸ ਸਵਾਲ ਨੂੰ ਇਸ ਡਿਬੇਟ ਵਿੱਚ ਨਹੀਂ ਸ਼ਾਮਿਲ ਕਰਨਾ ਚਾਹੁੰਦਾ ਸੀ, ਪਰ ਉਹ ਸਵਾਲ ਵਾਰ ਵਾਰ ਪੁੱਛਿਆ ਜਾ ਰਿਹਾ ਹੈਗਾ, ਇਸ ਲਈ ਇਸ ਸਵਾਲ ਨੂੰ ਇਸ ਡਿਬੇਟ ਵਿੱਚ ਸ਼ਾਮਿਲ ਕਰਨਾ ਬੰਦ ਹੈ। ਬ੍ਰੇਕ ਤੋਂ ਬਾਅਦ ਵਾਪਸ ਆ ਕੇ ਪੁੱਛੂੰਗਾ ਜ਼ਰੂਰ, ਖਾਲਿਸਤਾਨ ਦਾ ਹੂਆ ਕਿਉਂ ਖੜਾ ਕੀਤਾ ਜਾਂਦਾ, ਖਾਲਿਸਤਾਨ ਹੈ ਕੀ ਹੈ, ਅਤੇ ਖਾਲਿਸਤਾਨ ਦਾ ਮੁੱਦਾ ਜਦੋਂ ਵੀ ਇਹੋ ਜਿਹਾ ਕੋਈ ਧਾਰਮਿਕ ਕੰਮ ਸ਼ੁਰੂ ਹੋਣਾ ਹੁੰਦਾ ਉਸ ਨਾਲ ਕਿਉਂ ਜੋੜਿਆ ਜਾਂਦਾ। ਬ੍ਰੇਕ ਤੋਂ ਵਾਪਸ ਆ ਰਹੇ ਤਾਂ ਕਰਤਾਰਪੁਰ ਲਾਂਘੇ 'ਤੇ ਮਿਲਣੀ ਹੋਈ ਆ, ਕਿੰਨੀ ਗੱਲ ਬਣੀ ਆ ਅਤੇ ਕਿੰਨੀ ਬਾਕੀ ਆ। ਹਰਦੀਪ ਸਿੰਘ ਜੀ, ਮੈਂ ਸਵਾਲ ਜਿਹੜਾ ਵੱਡਾ ਪੁੱਛ ਰਿਹਾ, ਕਰਤਾਰਪੁਰ ਲਾਂਘੇ ਮਤਲਬ ਭਾਰਤ ਦੀਆਂ ਕਿੰਨੀਆਂ ਮੰਗਾਂ ਮੰਨੇਗਾ ਪਾਕਿਸਤਾਨ? ਮੇਰਾ ਸਵਾਲ ਇਹ ਹੈਗਾ, ਵਾਰ ਵਾਰ ਪ੍ਰੈਸ ਕਾਨਫਰੰਸ ਵਿੱਚ ਵੀ ਇਹ ਸਵਾਲ ਪੁੱਛਿਆ ਜਾ ਰਿਹਾ ਸੀਗਾ, ਇਹ ਖਾਲਿਸਤਾਨ ਵਾਲਾ ਸਵਾਲ ਹੈ ਜਿਹੜਾ ਉਹ ਵਿੱਚ ਅੜਿੱਕਾ ਪਾਉਣ ਲਈ ਖੜਾ ਕੀਤਾ ਜਾਂਦਾ ਜਾਂ ਅਸਲ ਵਿੱਚ ਕੋਈ ਇਸ਼ੂ ਹੈ? ਦੇਖੋ, ਮੁਲਕ ਦੀ ਬਹੁ ਗਿਣਤੀ ਦੇ ਵਿੱਚ ਕੁਛ ਆਪਣੇ ਇੱਕ ਉਹਨਾਂ ਦੀਆਂ ਇੱਕ ਭਾਵਨਾਵਾਂ ਜਾਂ ਸੋਚ ਹੈ। ਮੈਂ ਸਮਝਦਾ ਕਿ ਕਰਤਾਰਪੁਰ ਲਾਂਘੇ ਦੇ ਸੰਬੰਧ ਵਿੱਚ ਐਸੀ ਕੋਈ ਗੱਲਬਾਤ ਨਾ ਹੈ ਅਤੇ ਨਾ ਇਸ ਨੂੰ ਐਵੇਂ ਅਨਡਿਊ ਜਿਹੜਾ ਕੋਈ ਉਭਾਰਿਆ ਜਾਣਾ ਚਾਹੀਦਾ। ਜੇ ਕਹਾਂ ਕਿ ਇੰਡੀਅਨ ਗੌਰਮੈਂਟ ਨੇ, ਪਾਕਿਸਤਾਨ ਗੌਰਮੈਂਟ ਨੇ, ਦੋਵਾਂ ਨੇ ਜਦੋਂ ਗੱਲ ਕੀਤੀ ਹੈ ਤਾਂ ਸਿਕਿਉਰਿਟੀ ਆਸਪੈਕਟ ਨੂੰ ਧਿਆਨ ਵਿੱਚ ਆਲਰੇਡੀ ਰੱਖਿਆ ਹੈ।
और उन्होंने स्पेसिफिकली किया कि किसी तरीके की घुसपैठ की गल या होर कोई ऐसे हालात ना बनन, तो वो मेरे ख्याल एनफ है। मीडिया वालों क्वेश्चन किए गए ने, तो देखिए ना कि असी जदों इतने साल तो पाकिस्तान गुरधामा की यात्रा वास्ते हज़ारों की तादाद के भारत तो यात्रू जाते रहे ने, कदे ऐसी कोई जड़े है ने ऐसी कोई सिचुएशन कदे नहीं बनी। और मेरा ख्याल एक गैरवाजब जहा सवाल तो इशू है जिसनों मेरा ख्याल नहीं गैरवाजब ठीक है। तुम ये गल कह सकते हो, तुम ये भी कह सकते हो कि प्रपोजल के विचाले एक प्रोपेगंडा भी है, तुम ये भी गल कह सकते हो। हाँ ये बिल्कुल ठीक है। मैं समझदा कि एक चंगी शुरुआत है, इसनों अगे लैके तुरना चाहिए और पॉजिटिव अप्रोच रख के चलनी चाहिए, पॉजिटिव सोच रख के चलनी चाहिए। और शताब्दी के मौके पर यह एक वड्डी गिनती लोगों की जिहड़ियां भावनावां का हिस्सा है और इस दे विच अजिहियां गल्लां दे नाल डिक्का बहुता नहीं बनाउणा चाहिए। ठीक है ढिल्लो साहब, मैं इस सवाल नूं अगे लैके जाऊंगा पर सवाल पुछना बनता है। ये कहिंदे भी एक प्रोपेगंडा भी हो सकता। मेरा सवाल यह है जो खालिस्तानी पक्षे जथेबंदियां जो ये गल कहन कि साडे वल्लों उत्थे प्रबंध पूरे कर ले गए है, फिर यह सवाल है जो अपने आप इस प्रपोजल के विचाले आ जाता है कि प्रबंध कर ले भी जो उत्थे यात्रू आएंगे सिख सिख संगत आएगी या होर संगत आएगी उन्होंने लिए प्रबंध पूरे किए गए हैं कि जो गवर्नमेंट उन्होंने सॉवरेंटी पाकिस्तान की है, गवर्नमेंट उन्होंने है, प्रबंध तो होर कोई कर ही नहीं सकता। यह तो एक डराउण की गल है जिहड़ी मैं समझदा इंडियन जो माइंड सैट इन्ना इनसिक्योर फील करता, छोटी जी कोई गल करते छोटा जा कोई नारा ला दे। तुसी इंडियन माइंडसेट क्यों कह रहे हो? इंडियन माइंडसेट क्यों कह रहे हो तुसी? कोई नहीं, तुसी सारे नु इक्को तकड़ी थोड़ी तोल लोगे। नहीं नहीं सुनो, पाकिस्तान इज ए सॉवरेन कंट्री, उन्हां दी अपनी इंटेग्रिटी है, उन्हां दा अपना कॉन्स्टिट्यूशन है, उन्हां दी अपनी गवर्नमेंट है। तुसी कह सकदे हो कुछ हिस्सा जिहड़ा इस तरीके नाल सोचदा है, तुसी उन्हां दी गल करो डॉक्टर लो, मैनूं तां चंगा लगेगा। तुसी इंडियन माइंडसेट ना को नहीं नहीं, मैं कुछ हिस्सा कह लो जो व्हाटएवर यू सारे माइंडसेट ते सवाल खड़े करते हैं। मैं व्हाटएवर वे यू वांट टू से यू कैन से दैट उस उन्हां नूं इस किस्म दी कोई गल दे उत्ते एवें नहीं अपना ढिलपणा दिखाउणा चाहीदा। कुछ नहीं होण वाला, आसमान नहीं गिरन वाला। जे ट्रंप तालिबान से नाल गल कर सकदा, ट्रंप किम नाल नॉर्थ कोरिया दे जिहड़ा प्रेजिडेंट आ उहदे नाल खुल के गल कर सकदा तां ਕਿਹੜਾ ਅਸਮਾਨ ਗਿਰਨ ਲੱਗਿਆ? ਤਾਲਿਬਾਨ ਨਾਲੋਂ ਤਾਕਤ ਜ਼ਿਆਦਾ ਤਾਂ ਨਹੀਂ ਜਿਹੜੀਆਂ ਕਿਸੇ ਹੋਰ ਮਿਲੀਟੈਂਟ ਪਾਵਰ ਦੀ। ਇੰਡੀਅਨ ਮਾਈਂਡਸੈਟ ਹੈ, ਖੁੱਲ ਕੇ ਗੱਲ ਕਰੋ ਸਭ ਦੇ ਨਾਲ। ਤੁਹਾਡਾ ਇੰਡੀਅਨ ਮਾਈਂਡਸੈਟ ਮੈਂ ਸਮਝਦਾ ਇਫ ਤੁਹਾਡਾ ਇੰਡੀਅਨ ਮਾਈਂਡਸੈਟ ਹੈ ਡਾਟ ਲੋ, ਤੁਹਾਡਾ ਇੰਡੀਅਨ ਮਾਈਂਡਸੈਟ ਹੈ ਨਾ। ਲਿਸਨ ਟੂ ਮੀ, ਮੇਰਾ ਸਵਾਲ ਇਹ ਹੈਗਾ ਜੇ ਤੁਹਾਡਾ ਇੰਡੀਅਨ ਮਾਈਂਡਸੈਟ ਹੈਗਾ ਤੁਸੀਂ ਉਹ ਡਾਇਲੌਗ ਵਾਲੀ ਗੱਲ ਕਰ ਸਕਦੇ ਹੋ? ਹਾਂ ਮੈਂ ਗੱਲ ਕਰ ਸਕਦਾ ਕੀਤੀ ਤੁਸੀਂ? ਮੈਂ ਕਹਿੰਦਾ ਸਰਕਾਰ ਦੇ ਕੋਲ ਕੋਈ ਵਿਜ਼ਡਮ ਹੋਵੇ ਇੰਡੀਅਨ ਸਟੇਟ ਦੇ ਕੋਲ, ਖੁੱਲੇ ਤੌਰ ਤੇ ਸੱਦਾ ਦੇਣ ਜਿਹੜੇ ਸੋ ਕਾਲ ਕਾਲਿਸਤਾਨੀ ਆ, ਆਓ ਡਿਬੇਟ ਕਰੀਏ, ਓਪਨ ਡਿਬੇਟ ਹੋਵੇ। Let them put their point of view. Dialogue what do they really want? What, no, what do they want? Yes, there should be an open dialogue as Trump has done in spite of the opposition of India. India is so firmly against any dialogue with the Taliban and Trump is going ahead. ठीक है मित्र साहब, मेरा सवाल फिर वही है। सूबा सियासत कुछ होर कहती है, केंद्रीय सियासत कुछ होर कहती है। केंद्रीय सियासत ने बार बार रोला पाया कि खालिस्तान का कोरीडोर है, क्यों? खालिस्तान का कोरीडोर तो कदे भी नहीं कहा भारत सरकार ने। भारत सरकार नहीं, मैं कह रहा हाँ, मेरा सवाल समझो, मैं केंद्रीय सियासत की गल करदा, दिल्ली वाली सियासत कुछ और कहती है। मित्र साहब आज बड़े तुसी डिप्लोमेटिक हुए, मैं पता नहीं क्यों। देखो कि मैं सवाल ना पूछा, नहीं नहीं नहीं, तुसी थोड़ा सवाल दा मैं तुम दस दिंदा। कोई भी शख्स जड़ा हैगा वो इस गल तो मुनकर नहीं हो सकता कि भारत सरकार ने इस गल दा इनिशिएटिव लिता कि असीं ये लांघा खोलना। और भारत सरकार ने ना सिर्फ लांघा खोलने का इनिशिएटिव लिता, भारत सरकार ने भारत सरकार ने साढ़े 500 प्रकाश पर्व नूं मनाउण वास्ते बहुत सारे फैसले किए जिसका कि सारे पंजाब नूं पता, मैं उसका लंबा चौड़ा वेरवा नहीं देना। और उसके वास्ते गलबात शुरू हुई है। भारत सरकार की जिम्मेवारी है कि हिंदुस्तान की टेरिटरी, हिंदुस्तान के लोग सुरक्षित रहने चाहिए और हिंदुस्तान के लोगों की जान माल की सुरक्षा का जिम्मेवारी है। जे वो इस लांघे के दौरान, और क्योंकि पाकिस्तान के विच जड़ा हैगा एक रिफरें जड़ा एक ग्रुप हैगा विदेशों बैठा है, उन्होंने दफ्तर भी खोल लिता। और जड़ा पाकिस्तान के विच बैठा एक व्यक्ति गोपाल सिंह जड़ा कि भारत के खिलाफ जहर उगलदा, वो जिस दिन इमरान खान साहब ने नीह पत्थर रखा सी उस दिन भी वह स्टेज पर बैठा सी। इस करके सारिया गलों देखते हुए जे सुरक्षा के मद्देनज़र जे उन्होंने अपनी सिक्योरिटी, हिंदुस्तान की सिक्योरिटी, पंजाब के लोगों की सिक्योरिटी का एक मुद्दा टेकअप करके उन्होंने इंश्योर करना चाहते हैं, मैं नहीं समझता ये कोई गलत गल है। विक्रमजीत, ये सवाल क्यों उठता बार बार?
एक सवाल पोलिटिकली भी उठता है एंड इट ऑल्सो राइजेज फॉर जियो पोलिटिकल रीजन्स और इट इज़ ऑल्सो यूज विद इन इंडिया एग्जैजरेट करके खालिस्तान का जो शैडो है ओवर करतारपुर फॉर जियो पोलिटिकल रीजनस के एक कोरिडोर बने ना ठीक है ना पोलिटिकली डोमैसटिकली जी इन बीजेपी वर्सिज कांग्रेस कांग्रेस के बिच जी राइवलरीज ने नवजोत सिद्धू वर्सिज कैप्टन अमरिंदर ये इशू बड़े स्ट्रोंगली उठता है और मैं देख रहा गा कि जोड़ा रियल मुद्दा असली मुद्दा पासपोर्ट का है कमिंग बैक टू इट इन्हों के सारे जोड़े साढ़े पंजाब के व्डे व्डे लीडर्स ने इन्होंने चू नहीं क्ढी अज आफ्टर द प्रेस कॉन्फ्रेंस चाहे अकाली लै लो चाहे कांग्रेस लै लो दे हैव नॉट अटर्ड अ वर्ड ऑन पासपोर्ट इन्हों कोई साढ़े जोड़े रूरल श्रद्धालु पिलग्रम्स ने उन्हों तो कोई फिक्र नहीं उन्होंने सिर्फ उन्हों का फिक्र है जोड़े NRI आएंगे इतने वो पासपोर्ट लैके चले जाएंगे क्या सीडे साड़ी जी जनता जिन्हों को पासपोर्ट है सिर्फ उन्हों की फिक्र है इन्हों सवाल तो सारा और जब तक स्टेट गवर्नमेंट ऑफ पंजाब इतने स्ट्रोंग स्टैंड नहीं लेगी ये पासपोर्ट कंडीशन रहेगी और साढ़े लोगों इस तो डिफिकल्टी पेगी सर जी संसार नहीं तुसी वार बार चिट्ठियां लिखिया वार बार मांग चुकी वार बार तुसी बयान दिते आज तुसी चुप क्यों नहीं बिल्कुल चुप नहीं हैगे असी जड़ी है एक्सेप्ट कर रहे नहीं पासपोर्ट दे आर एक्सेप्टिंग इट नहीं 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 कोई एक्सेप्ट करने की गल नहीं हैगी ਇਹਨੂੰ ਅਸੈਪਟੈਂਸ ਨਹੀਂ ਕਹਿੰਦੇ ਕਿ ਪੰਜਾਬ ਸਰਕਾਰ ਦਾ ਨੁਮਾਇੰਦਾ ਉੱਥੇ ਇੱਕ ਬੈਠਾ ਹੋਵੇ ਨਹੀਂ ਨਹੀਂ ਜੀ ਨਹੀਂ ਨਹੀਂ ਕਿ ਅੰਦਰ ਬੋਲੇ ਸੀਗੇ ਸਾਨੂੰ ਦੱਸ ਦਿਓ ਜੇ ਅੰਦਰ ਬੋਲੇ ਸੀ ਤਾਂ ਅਸੀਂ ਸਾਡੀ ਸਰਕਾਰ ਨੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਬੜੇ ਜ਼ੋਰ ਸ਼ੋਰ ਨਾਲ ਕਹੀ ਹੈਗੀ ਹੈ ਕੇਂਦਰ ਸਰਕਾਰ ਕੋਲ ਵੀ ਪਹੁੰਚਾਈ ਹੈਗੀ ਹੈ ਕਿ ਇਹ ਜਿਹੜਾ ਲਾਂਘਾ ਹੈਗਾ ਇਹ ਪਾਸਪੋਰਟ ਫ੍ਰੀ ਹੋਣਾ ਚਾਹੀਦਾ ਖੁੱਲ੍ਹੇ ਦਰਸ਼ਨ ਦੀਦਾਰ ਜਿਹੜੇ ਹੈਗੇ ਉਹਦਾ ਮਤਲਬ ਇਹੋ ਹੀ ਹੈਗਾ ਅਸੀਂ ਵਾਰ ਵਾਰ ਮੰਗ ਕਰ ਰਹੇ ਹਾਂ ਲੇਕਿਨ ਜੋ ਕੇਂਦਰ ਸਰਕਾਰ ਦੀ ਦੋਨਾਂ ਟੀਮਾਂ ਨੇ ਫਿਲਹਾਲ ਟਾਈਮ ਤਾਂ ਦੇਖ ਕੇ ਕਿ ਆਪਾਂ ਇਹਨੂੰ ਸ਼ੁਰੂ ਕਰੀਏ ਜੋ ਕੇਂਦਰ ਕਹਿ ਰਹੇ ਨੇ ਅਸੀਂ ਬਿਲੀਵ ਕਰਦੇ ਹਾਂ ਜੋ ਕੇਂਦਰ ਨੁਮਾਇੰਦੇ ਕਹਿੰਦੇ ਜਾਂ ਕੇਂਦਰ ਕਹਿੰਦੇ ਆਪਾਂ ਬਿਲੀਵ ਕਰਦੇ ਹਾਂ ਗੱਲ ਤਾਂ ਤੁਸੀਂ ਪਹਿਲਾਂ ਵੀ ਕਹਿ ਸਕਦੇ ਸੀ ਸ਼ੁਰੂ ਕਰੀਏ ਜੋ ਬਾਅਦ 'ਚ ਟੇਕਅਪ ਕਰ ਲਾਂਗੇ ਉਦੋਂ ਵੀ ਕਹਿ ਸੀ ਉਦੋਂ ਕਿਉਂ ਨਹੀਂ ਕਿਹਾ ਉਦੋਂ ਤੁਸੀਂ ਵਾਰ ਵਾਰ ਜੱਫੀ ਦਾ ਮੁੱਦਾ ਚੱਕ ਲਿਆ ਕਦੇ ਕੁਛ ਚੱਕ ਲਿਆ ਉਦੋਂ ਵੀ ਤੁਸੀਂ ਇਹ ਗੱਲ ਕਹਿੰਦੇ ਨਾ ਜਿਹੜੀ ਗੱਲ ਤੁਸੀਂ ਅੱਜ ਕਹਿ ਰਹੇ ਹੋ ਮੈਂ ਅੱਜ ਤੁਹਾਡੀ ਗੱਲ ਦਾ ਵੈਲਕਮ ਕਰਦਾ ਇਹਦਾ ਮਤਲਬ ਪਹਿਲਾਂ ਤੁਸੀਂ ਗਲਤੀਆਂ ਕੀਤੀਆਂ ਪਹਿਲਾਂ ਤੁਸੀਂ ਬਿਨਾਂ ਬੇਲੋੜੀ ਬਿਆਨਬਾਜ਼ੀ ਕੀਤੀ ਤੁਸੀਂ ਕਹੀ ਕਹਿੰਦੇ ਹੋ ਅਸੀਂ ਅੱਜ ਵੀ ਸਾਡੀ ਡਿਮਾਂਡ ਹੈ ਪਹਿਲਾਂ ਵੀ ਡਿਮਾਂਡ ਇਹੀ ਹੈ ਕਿ ਇਹਨੂੰ ਪਾਸਪੋਰਟ ਫ੍ਰੀ ਬਣਾਇਆ ਜਾਵੇ ਲਾਂਘੇ ਨੂੰ ਆਉਣ ਜਾਣ ਜਿਹੜਾ ਹੈਗਾ ਲੇਕਿਨ ਅਗਰ ਜੇ ਭਾਰਤ ਸਰਕਾਰ ਅੱਜ ਇਸ ਤਰ੍ਹਾਂ ਨੂੰ ਮੰਨਦੀ ਹੈ ਅਤੇ ਪਾਕਿਸਤਾਨ ਦੋ ਸਰਕਾਰਾਂ ਮੰਨਦੀਆਂ ਨੇ ਕਿ ਆਪਾਂ ਸ਼ੁਰੂ ਕਰ ਦਈਏ ਫਿਲਹਾਲ ਸ਼ੁਰੂ ਕਰ ਦਈਏ ਅਤੇ ਇਹਨੂੰ ਆਪਾਂ ਹੌਲੀ ਹੌਲੀ ਇੱਕ ਅੱਗੇ ਇਹ ਵੀ ਕਰ ਦਿਆਂਗੇ ਅਤੇ ਅਸੀਂ ਅੱਜ ਅੜਿੱਕਾ ਇਹੀ ਬਣਾ ਕੇ ਜੇ ਅਸੀਂ ਤਾਂ ਨਹੀਂ ਤਾਂ ਖੋਲ੍ਹਣੇ ਹੀ ਨਹੀਂ ਇੱਦਾਂ ਨਹੀਂ ਇਹਦਾ ਮਤਲਬ ਤੁਹਾਡੇ ਵੱਲੋਂ ਕੋਈ ਬਿਆਨ ਨਹੀਂ ਆਊਗਾ ਪਾਸਪੋਰਟ ਦੇ ਕਿਉਂ ਨਹੀਂ ਆਏਗਾ ਹਜੇ ਤਾਂ ਮੀਟਿੰਗਾਂ ਸ਼ੁਰੂ ਹੋਈਆਂ ਨੇ ਮੀਟਿੰਗਾਂ ਚੱਲ ਰਹੀਆਂ ਨੇ ਅਜੇ ਤਾਂ ਗੋਲ ਸ਼ੁਰੂ ਆ ਰਹੀ ਹੈ ਮੈਂ ਪਤਾ ਨਹੀਂ ਕੀ ਚੱਕਰ ਹੈ ਗੋਲ ਮੋਲ ਤੋਂ ਗੱਲ ਕਰੀ ਜਾਂਦੇ ਸਾਰੇ ਗੋਲ ਕੇਪੀ ਆਈ ਥਿੰਕ ਸਾਰੀਆਂ ਗੱਲਾਂ ਇੱਕੋ ਸੈਟ ਨਹੀਂ ਹੁੰਦੀਆਂ ਹੁੰਦੀਆਂ ਸ਼ੁਰੂਆਤ ਹੋਈ ਹੈ ਕੇਪੀ ਦਾ ਪਾਸ ਹੋਈ ਹੈ ਮੀਟਿੰਗਾਂ ਦੀ ਇੱਕ ਮਿੰਟ ਪਲੀਜ਼ ਇੱਕ ਮਿੰਟ ਆਉਂ ਮੈਨੂੰ ਫੇਰ ਮੀਟਿੰਗ ਇੱਕ ਮਿੰਟ ਇੱਕ ਮਿੰਟ ਫੇਰ ਕਿੰਨੇ ਮੀਟਿੰਗ ਹੋਣੀ ਇੱਕ ਪੀਸੀ ਟੀਮ ਥੋੜੀ ਬ੍ਰੇਕ ਬਤਾ ਲਿਓ ਹਾਂਜੀ ਇੱਕ ਮਿੰਟ ਗੱਲ ਸੁਣੋ ਇਹਨਾਂ ਨੇ ਕਿਹਾ ਪ੍ਰੈਸ ਕਾਨਫਰੰਸ ਕੇ ਆਈਡੈਂਟੀ ਡਾਕੂਮੈਂਟ ਚਾਹੀਦਾ ਕੋਈ ਆਈਡੈਂਟੀ ਡਾਕੂਮੈਂਟ ਇਹਨਾਂ ਦਾ ਆਧਾਰ ਕਾਰਡ ਨਹੀਂ ਸਰਵ ਕਰਦਾ ਇਫ ਇਟ ਇਜ਼ ਓਨਲੀ ਫਾਰ ਆਈਡੈਂਟੀ ਵਾਈ ਪਾਸਪੋਰਟ ਮੀਨਸ ਅਗਰ ਇਹ ਪਾਸਪੋਰਟ 'ਤੇ ਇੰਨੀ ਇਨਸਿਸਟੈਂਸ ਕਰ ਰਹੇ ਮੀਨਸ ਇਹਦਾ ਇਹਨਾਂ ਦਾ ਜਿਹੜੀ ਓਬਜੈਕਟਿਵ ਨੇ ਉਹ ਅਨਸਟੇਟਿਡ ਔਰ ਹਿਡਨ ਨੇ ਠੀਕ ਹੈ ਨਾ ਅਗਰ ਆਈਡੈਂਟੀ ਦਾ ਸਰਵਿਸ ਪੋਲੀਟੀਕਲ ਸਿਕਿਉਰਿਟੀ ਇਹਨਾਂ ਦਾ ਪ੍ਰੋਪਾਗੈਂਡਾ ਵਟ ਐਵਰ ਇਟ ਇਜ਼ ਅਗਰ ਆਈਡੈਂਟੀ ਹੈ ਦੈਨ ਆਧਾਰ ਕਾਰਡ ਇਜ਼ ਪਰਫੈਕਟ ਹਰਜੀਤ ਸਿੰਘ ਜੀ ਕੀ ਕਹਿਣਾ ਚਾਹੁੰਦੇ ਜੀ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਤਨਾ ਇਹ ਪ੍ਰੋਸੈਸ ਈਜ਼ੀ ਹੋ ਸਕੇ ਉਨਾ ਚੰਗਾ ਹੈ ਖੁੱਲ੍ਹਾ ਲੋਕ ਜਾ ਸਕਣ ਦਰਸ਼ਨ ਕਰ ਸਕਣ ਪਰ ਇਸ ਨੂੰ ਫਿਰ ਉਹੀ ਹੈ ਕਿ ਬਈ ਅਸੀਂ ਦੂਸ਼ਣਾਂ ਦੇ ਵਿੱਚ ਇਕੱਲਾ ਨਾ ਉਲਝਾ ਲਈਏ ਸਿੰਸ ਥੋੜ੍ਹਾ ਇੰਟਰਨੈਸ਼ਨਲ ਬਾਰਡਰ ਦਾ ਇਸ਼ੂ ਆ ਜਾਂਦਾ ਹੈਗਾ ਅਤੇ ਇਹ ਦੋਵਾਂ ਕੰਟਰੀਜ਼ ਦੀ ਗੱਲ ਹੈ ਇਕੱਲੀ ਪੰਜਾਬ ਸਰਕਾਰ ਦੀ ਜਾਂ ਸੈਂਟਰ ਗੌਰਮੈਂਟ ਤੱਕ ਦੀ ਸੀਮਤ ਨਹੀਂ ਹੈ ਉਹ ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ ਉਸ ਵਿੱਚ ਵੇਖੀਏ ਕਿ ਉਹ ਇਹ ਕੀਤਾ ਕਿ ਇੰਡੀਅਨ ਗੌਰਮੈਂਟ ਲਿਸਟ ਭੇਜੇਗੀ 4 ਦਿਨ ਪਹਿਲਾਂ ਅਤੇ ਪਾਕਿਸਤਾਨ ਗੌਰਮੈਂਟ ਫਿਰ ਉਸਦੀ ਅਪਰੂਵਲ ਦੇਵੇਗੀ ਸੋ ਇੰਟਰਨੈਸ਼ਨਲ ਆਈਡੈਂਟੀ ਦੇ ਨਾਤੇ ਅੱਜ ਇਹ ਗੱਲ ਹੋਈ ਹੈ ਅਤੇ ਮੈਂ ਕਹਿੰਦਾ ਕਿ ਇਸ ਆਪਣੀ ਜਿਹੜੀ ਕੋਸ਼ਿਸ਼ ਹੈ ਕਿ ਘੱਟ ਤੋਂ ਘੱਟ ਫਾਰਮੈਲਿਟੀਜ਼ ਦੇ ਨਾਲ ਸਾਰੇ ਵੱਧ ਤੋਂ ਵੱਧ ਦਰਸ਼ਨ ਦੀਦਾਰੇ ਕਰ ਸਕਣ ਲੇਕਿਨ ਇਸ ਗੱਲ ਨੂੰ ਅੱਜ ਦੇ ਦਿਨ ਸ਼ੁਰੂਆਤ ਹੋਣੀ ਚਾਹੀਦੀ ਹੈ ਪੋਲੀਟੀਕਲ ਲੋਕਾਂ ਨੂੰ ਮੁਸ਼ਕਲਾਂ ਤਾਂ ਹੋ ਸਕਦੀਆਂ ਨੇ ਬਟ ਪੋਜ਼ਿਟਿਵ ਅਪਰੋਚ ਫਾਰਮੈਲਿਟੀਜ਼ ਕੀ ਹੈ ਫਾਰਮੈਲਿਟੀਜ਼ ਤਾਂ ਹੋਣੀ ਹੈ ਅਗਰ ਤੁਹਾਡੇ ਕੋਲ ਪਾਸਪੋਰਟ ਨਹੀਂ ਹੈ ਤਾਂ ਤੁਸੀਂ ਕਿੰਨੀਆਂ ਫਾਰਮੈਲਿਟੀਜ਼ ਕਰੋਗੇ ਬਿਫੋਰ ਗੋਇੰਗ ਫਾਰਮੈਲਿਟੀਜ਼ ਕਿਉਂ ਨਹੀਂ ਆ ਗਈਆਂ ਜਿਹਦੇ ਕੋਲ ਪਾਸਪੋਰਟ ਨਹੀਂ ਉਹ ਤਾਂ ਬੈਠਾ ਰਹੇਗਾ ਪਾਸਪੋਰਟ ਆਫਿਸ ਹੈਸਲ ਅਪਾਰਟ ਜਸਟ ਟੂ ਗੋ ਟੂ ਕਰਤਾਰ ਹੈਸਲ ਅਪਾਰਟ
ਮਤਲਬ 5-4 ਹਜ਼ਾਰ ਰੁਪਇਆ ਖਰਚ ਹੁੰਦਾ ਪਾਸ, ਜਿਹੜਾ ਪਿੰਡਾਂ ਰਿਮੋਟ ਜਗ੍ਹਾ ਤੇ ਵਿਚਾਰੇ ਰਹਿੰਦੇ, ਉਸ ਬਾਰੇ ਵੀ ਸੋਚਣਾ ਪਊਗਾ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਅਸੀਂ ਆਖਰੀ ਹਿੱਸੇ ਵਿੱਚ ਹੋਵਾਂਗੇ। ਆਖਰੀ ਹਿੱਸੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਪੁਆਇੰਟਸ ਬਾਕੀ ਹੈਗੇ ਉਹਨਾਂ 'ਤੇ ਗੱਲਬਾਤ ਕਰ ਸਕੀਏ। ਪਰ ਵਾਰ ਵਾਰ ਇੱਕੋ ਗੱਲ ਫਿਰ ਕਹਿ ਰਹੇ ਹਾਂ, ਜੇ ਗੱਲਬਾਤ ਤੁਰੀ ਹੈ ਕਿ ਸਾਨੂੰ ਇਹਦਾ ਸਵਾਗਤ ਕਰਨਾ ਚਾਹੀਦਾ, ਜਿਹੜੇ ਅੜਿੱਕਾ ਪਾਉਂਦੇ ਹੈ ਕਿ ਉਹਨਾਂ ਅੜਿੱਕਿਆਂ ਦਾ ਜਵਾਬ ਵੀ ਕੱਢਣਾ ਚਾਹੀਦਾ ਹੈਗਾ, ਹੱਲ ਵੀ ਕੱਢਣਾ ਚਾਹੀਦਾ ਹੈਗਾ, ਪਰ ਸਵਾਗਤ ਕਰਨਾ ਬੰਦ ਆ, ਵਾਰ ਵਾਰ ਸਵਾਗਤ ਕਰਨਾ ਚਾਹੀਦਾ, ਕਿਉਂਕਿ ਇਹ 70 ਸਾਲ ਬਾਅਦ ਅਰਦਾਸਾਂ ਨੂੰ ਬੂਰ ਪਿਆ ਹੈਗਾ। ਉਸ ਵਿੱਚ ਕਿਸੇ ਦੀ ਵੀ ਕੋਸ਼ਿਸ਼ ਨਹੀਂ ਹੋਵੇ, ਸਾਰਿਆਂ ਧੰਨਵਾਦ ਕਰਨਾ ਚਾਹੀਦਾ, ਚਾਹੇ ਉਹ ਭਾਰਤ 'ਚ ਬੈਠਾ, ਚਾਹੇ ਪਾਕਿਸਤਾਨ 'ਚ ਬੈਠਾ, ਚਾਹੇ ਕਿਸੇ ਹੋਰ ਮੁਲਕ ਵਿੱਚ ਬੈਠਾ ਹੈਗਾ। ਕੋਸ਼ਿਸ਼ ਸਾਰਿਆਂ ਨੇ ਕੀਤੀ ਹੈਗੀ, ਬ੍ਰੇਕ ਤੋਂ ਵਾਪਸ ਆ ਰਹੇ ਹਾਂ, ਪਰ ਇਹਨਾਂ ਕੋਸ਼ਿਸ਼ਾਂ ਦੇ ਵਿੱਚ ਜਿਹੜੇ ਸਵਾਲ ਹੈਗੇ ਆ ਉਹ ਪੁੱਛਣੇ ਲਾਜ਼ਮੀ ਹੈਗੇ। ਕਰਤਾਰਪੁਰ ਲਾਂਘੇ 'ਤੇ ਮਿਲਣੀ ਕਿੰਨੀ ਗੱਲ ਬਣੀ, ਕਿੰਨੀ ਬਾਕੀ, ਸਵਾਲ ਇੱਕ ਪੁੱਛਣੇ, ਵੱਡਾ ਸਵਾਲ ਅਸੀਂ ਇਹ ਪੁੱਛਣੇ, ਕਰਤਾਰਪੁਰ ਲਾਂਘੇ ਮੁਤਲਕ ਭਾਰਤ ਦੀਆਂ ਕਿੰਨੀਆਂ ਮੰਗਾਂ ਮੰਨੇ ਖਾ ਪਾਕਿਸਤਾਨ। ਹਰਦੀਪ ਸਿੰਘ ਜੀ, ਮੈਂ ਤੁਹਾਡੇ ਤੋਂ ਇਸ ਸੈਗਮੈਂਟ ਦੀ ਸ਼ੁਰੂਆਤ ਕਰਨਾ ਚਾਹੂੰਗਾ। ਹਰਦੀਪ ਸਿੰਘ ਜੀ, ਅਸੀਂ ਆਖਰੀ ਹਿੱਸੇ ਵਿੱਚ ਹਾਂ, ਇੱਕ ਸਵਾਲ ਇਹ ਵਾਰ ਵਾਰ ਉੱਠਦਾ ਕਿ ਇਕੱਲੇ ਸਿੱਖ ਹੀ ਕਿਉਂ, ਸਾਰਿਆਂ ਨੂੰ ਮਨਜ਼ੂਰੀ ਮਿਲਣੀ ਚਾਹੀਦੀ ਹੈ, ਸਾਰਿਆਂ ਨੂੰ ਪ੍ਰਵਾਨਗੀ ਮਿਲਣੀ ਚਾਹੀਦੀ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਫਲਸਫਾ ਤਾਂ ਇਹੀ ਕਹਿੰਦਾ। ਨਹੀਂ, ਮੇਰਾ ਖਿਆਲ ਜਿਹੜਾ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਨੇ, ਦਰਸ਼ਨ ਤੇ ਦਾਰਿਆਂ ਦੇ ਲਈ ਹੈ, ਉਹ ਪਹਿਲਾਂ ਵੀ ਕੋਈ ਜਿਹੜੇ ਨੇ ਇਕੱਲੇ ਸਿੱਖਾਂ ਵਾਸਤੇ ਨਹੀਂ, ਹੋਰ ਵੀ ਗੈਰ ਸਿੱਖ ਵੀ ਉਹਨਾਂ ਜਥਿਆਂ ਵਿੱਚ ਵੀ ਪਹਿਲਾਂ ਵੀ ਜਾਂਦੇ ਰਹੇ ਨੇ। ਅਤੇ ਗੁਰੂ ਨਾਨਕ ਪਾਤਸ਼ਾਹ ਦਾ ਫਲਸਫਾ ਨੋ ਡਾਊਟ ਕਿ ਇਹ ਜਿਹੜਾ ਹੈ ਸਰਬ ਸਾਂਝੀ ਵਾਲਤਾ ਦਾ ਅਤੇ ਸਾਰੀ ਮਨੁੱਖਤਾ ਦੇ ਲਈ ਹੈ। ਔਰ ਗੁਰੂ ਨਾਨਕ ਪਾਤਸ਼ਾਹ ਦੀ ਜੇ ਗੱਲ ਕਹੀਏ, ਉਹ ਜਿਹੜੇ ਨੇ ਉਹ ਜਿੱਥੇ ਗੁਰੂ ਸਿੱਖਾਂ ਦੇ ਕਹਾਏ ਜਾਂਦੇ ਨੇ, ਉੱਥੇ ਹੋਰ ਪੀਰ ਕਹੇ ਜਾਂਦੇ ਨੇ, ਸਾਰੇ ਉਸ ਤੌਰ 'ਤੇ ਸਤਿਕਾਰ ਕਰਦੇ ਨੇ। ਸਭ ਦੇ ਸਾਂਝੀ ਵਾਲਤਾ ਦੀ ਗੱਲ ਹੈਗੀ ਹੈ, ਔਰ ਮੇਰਾ ਖਿਆਲ ਹੈ ਸਭ ਦੇ ਵਾਸਤੇ ਹੈ, ਅਤੇ ਇਹਦੇ ਵਿੱਚ ਵੀ ਅਸੀਂ ਪ੍ਰਪੋਜ਼ਲਸ ਹੋਣੀਆਂ ਚਾਹੀਦੀਆਂ ਅਤੇ ਸ਼ਾਇਦ ਹੋਣ ਵੀ। ਠੀਕ ਹੈ, ਸਰਜੀਤ ਸਿੰਘ ਸਵਾਜ ਹੁਣ ਤੁਹਾਡੇ ਕੋਲ ਮੌਕਾ ਹੈਗਾ, ਤੁਸੀਂ ਪੋਲੀਟੀਕਲ ਸਟੇਟਮੈਂਟਾਂ ਦੀ ਬਦਲਣੀ ਤਾਂ ਬਦਲ ਲਿਓ। ਤੁਸੀਂ ਇਸ ਤੋਂ ਪਹਿਲਾਂ ਕਿਹਾ ਸੀਗਾ ਸਿੱਖਾਂ ਦੇ ਨਾਲ ਹਿੰਦੂਆਂ ਨੂੰ ਵੀ ਮੌਕਾ ਮਿਲਣਾ ਚਾਹੀਦਾ, ਤੁਸੀਂ ਪੂਰੀ ਸੰਗਤ ਦੀ ਗੱਲ ਕਿਉਂ ਨਹੀਂ ਕੀਤੀ ਕਿ ਹਰ ਧਰਮ ਨੂੰ ਮੌਕਾ ਮਿਲਣਾ ਚਾਹੀਦਾ? ਬਿਲਕੁਲ, ਆਈ ਡੋਂਟ ਥਿੰਕ ਇਹਦੇ 'ਚ ਕੋਈ ਬੈਨ ਹੈਗਾ ਸਿੱਖ ਹੋਰਾਂ ਵਾਸਤੇ। ਨਹੀਂ, ਤੁਸੀਂ ਇਹ ਗੱਲ ਕੀਤੀ ਸੀਗੀ ਸਵੈ ਸਾਹਿਬ ਨੇ, ਤੁਸੀਂ ਗੱਲ ਕੀਤੀ ਸੀਗੀ। ਨਹੀਂ, ਕੋਈ ਬੈਨ ਨਹੀਂ ਹੈਗਾ, ਬਾਕੀ ਜਾ ਸਕਦੇ ਨੇ, ਕਿੱਥੇ ਮਨਾ ਕੀਤਾ ਕਿਸੇ ਨੇ? ਕੋਈ ਮਨਾ ਹੀ ਨਹੀਂ, ਪਹਿਲੇ ਵੀ ਜਿਹੜੇ ਜੱਥੇ ਜਾਂਦੇ ਸੀਗੇ ਉਹਨਾਂ ਵਿੱਚ ਵੀ ਕਿਸੇ ਤਰੀਕੇ ਦੀ ਕੋਈ ਵਿਕਰਮ ਜੀ ਇਹ ਇਸ਼ੂ ਕਲੀਅਰ ਹੋ ਗਿਆ? ਨਹੀਂ, ਇਸ਼ੂ ਪਾਕਿਸਤਾਨ ਦਾ ਜਿਹੜਾ ਡਰਾਫਟ ਸੀ ਉਹਦੇ ਵਿੱਚ ਉਹਨਾਂ ਨੇ ਸਿੱਖ ਪਿਲਗ੍ਰਮਸ ਲਈ ਕਿਹਾ ਸੀ, ਇਸ ਲਈ ਕੰਟਰੋਵਰਸੀ। ਯੂਜ਼ੁਅਲੀ ਕਿਹਾ ਸਿੱਖ ਪਿਲਗ੍ਰਮਸ ਹੀ ਹੁੰਦਾ ਜਾਂਦਾ ਹੈ, ਪਹਿਲੇ ਜਿੱਥੇ ਵੀ ਜਿਹੜੇ ਜਾਂਦੇ ਨੇ ਉਹਨਾਂ 'ਚ ਸਿੱਖ ਪਿਲਗ੍ਰਮਸ। ਨੋ, ਦੈਨ ਦੀ ਕਾਂਗਰਸ ਆਬਜੈਕਟਿਡ ਟੂ ਇਟ, ਕੈਪਟਨ ਅਮਰਿੰਦਰ ਨੇ ਆਬਜੈਕਟ ਕੀਤਾ ਸੀ ਕਿ ਵਾਈ ਨਾਟ ਓਨਲੀ ਫਾਰ ਸਿੱਖਸ ਆਲਸੋ ਫਾਰ ਹਿੰਦੂ, ਆਬਵੀਅਸਲੀ ਦੇਰ ਵਾਸ ਅ ਪ੍ਰੋਬਲਮ, ਬਟ ਆਈ ਥਿੰਕ ਅੱਜ ਗਵਰਨਮੈਂਟ ਆਫ ਇੰਡੀਆ ਨੇ ਇਹ ਤੇ ਕਲੈਰੀਫਾਈ ਕੀਤਾ, ਬਿਕੋਜ਼ ਇੰਡੀਆ ਗਵਰਨਮੈਂਟ ਆਫ ਇੰਡੀਆ ਸੈਡ ਕਿ ਵੀ ਵਾਂਟ Indian citizens. Yes. Indian citizens of foreign being who were settled abroad. Indians as well as people of Indian origin settled abroad. India, they use the word Indian. ਨਹੀਂ ਵਿਕਰਮ ਜੀ, ਇਹ ਪਾਕਿਸਤਾਨ ਮੰਗ ਰੱਖੀ ਨਾ, ਪਾਕਿਸਤਾਨ ਲੋਕ ਕੀ ਹੁੰਦਾ, ਪਾਕਿਸਤਾਨ ਅਗਰ ਇਹਨੂੰ ਅਗਰੀ ਕਰਦਾ ਤਦ ਅੱਗੇ ਗੱਲ ਵਧੂਗੀ। ਐਂਡ ਆਈ ਥਿੰਕ ਪਾਕਿਸਤਾਨ ਇਜ਼ ਅਗੇਨ ਪਲੇਇੰਗ ਅ ਬੈਡ ਗੇਮ, ਯੂ ਨੋ, ਟੂ ਸਟ੍ਰੈਸ ਕਿ ਓਨਲੀ ਸਿੱਖਸ ਆਰ ਬੀ ਅਲਾਊਡ, ਇਹਨਾਂ ਦੀ ਡੀਪਰ ਜੀਓਪੋਲੀਟੀਕਲ ਗੇਮ ਹੈ, ਔਰ ਇਹ ਗੇਮ ਇਹ ਹੈਗੀ ਹੈ ਕਿ ਆਪਕੇ ਦੇਸ਼ ਮੇ ਹਿੰਦੁੱਤਵ ਆ ਗਿਆ ਹੈ ਔਰ ਆਜ ਮੁਸਲਮਾਨ ਸਿੱਖ ਭਾਈ ਭਾਈ ਹੈ, ਇਹ ਇਹ ਗੇਮ ਹੈ ਪਾਕਿਸਤਾਨ ਖੇਡਣ ਦੀ ਕੋਸ਼ਿਸ਼ ਕਰ ਰਿਹਾ, ਵੀ ਸ਼ੁੱਡ ਬੀ ਕੇਅਰਫੁਲ ਆਫ ਇਟ। ਨਹੀਂ, ਅਗਰ ਜੇ ਪਾਕਿਸਤਾਨ ਇਹ ਕਹੇਗਾ ਕਿ ਓਨਲੀ ਫਾਰ ਸਿੱਖਸ ਹੈਗਾ, ਅਸੀਂ ਸਿੱਖਸ ਦੀ ਸਿੰਪਥੀ ਗੇਨ ਕਰਨੀ ਹੈ, ਦੈਨ ਵੀ ਸਟਰੋਂਗਲੀ ਅਪੋਜ਼ਿਟ, ਸਾਡੀ ਸਰਕਾਰ ਅਪੋਜ਼ ਕਰੇਗੀ ਇਹਨੂੰ, ਪੰਜਾਬ ਸਰਕਾਰ ਫਿਰ ਸਾਰਿਆਂ ਦੀ ਗੱਲ ਕਰ ਰਹੇ ਵਾਸਤੇ ਹੱਥ ਕਰ ਰਹੇ ਹਾਂ, ਜਿਵੇਂ ਅੱਜ ਜਿਵੇਂ ਅੱਜ ਇੰਡੀਅਨ ਗਵਰਨਮੈਂਟ ਗੱਲ ਕਰਦੀ ਪਈ, ਇੰਡੀਅਨ ਸਿਟੀਜ਼ਨਸ ਦੀ ਗੱਲ ਕਰਦੀ ਪਈ, ਸਾਰਿਆਂ ਵਾਸਤੇ ਪਾਕਿਸਤਾਨ ਨੇ ਜਿਹੜੀਆਂ ਕੰਡੀਸ਼ਨ 2-4 ਇੰਪੋਜ਼ ਕੀਤੀਆਂ ਨਾ, ਵੀ ਸ਼ੁੱਡ ਐਗਜ਼ਾਮਿਨ ਵੈਰੀ ਕੇਅਰਫੁਲੀ। ਇੱਕ ਤਾਂ ਇਹਨਾਂ ਨੇ ਕਿਹਾ ਜੀ ਸਿਰਫ 500 ਬੰਦਾ ਹੈ, ਫਿਰ ਇਹਨਾਂ ਨੇ ਕਿਹਾ ਕਿ ਜੀ ਓਨਲੀ ਸਿੱਖ ਪਿਲਗ੍ਰਮਸ ਟੂ ਕਮ, ਫਿਰ ਉਹਨਾਂ ਨੇ ਪਾਸਪੋਰਟ ਦੀ ਕੰਡੀਸ਼ਨ ਪਾਕਿਸਤਾਨ ਨੇ ਪਾਈ ਹੈ, ਯੂ ਨੋ, ਦੇ ਆਰ ਦਾ ਮਨਸ, ਕਿਉਂਕਿ ਜਾਣਾ ਸੀ ਉਸ ਸਾਈਡ ਹੈ ਤਾਂ ਉਹਨਾਂ ਨੇ ਪਾ। ਪਰ ਵਿਕਰਮ ਜੀ, ਇੱਕ ਗੱਲ ਹੋਰ ਵੀ ਹੈਗੀ ਨਾ, ਜਦੋਂ ਪਾਕਿਸਤਾਨ ਇਹ ਗੱਲ ਨਾਲ ਕਹਿੰਦਾ ਹੈਗਾ ਕਿ ਸਾਡੀਆਂ ਜਿਹੜੀਆਂ ਤਿਆਰੀਆਂ ਜਦੋਂ ਤੱਕ ਪੂਰੀਆਂ ਹੋਣਗੀਆਂ ਉਹ ਤੀਕਰ ਅਸੀਂ 500 ਜਾਣਾਂ ਦੇ ਰੱਖ ਰਖਾਅ ਕਰ ਸਕਦੇ ਹਾਂ ਉੱਥੇ, ਫਿਰ ਇਹਦਾ ਮਤਲਬ ਵੀ ਸਮਝਾਵੇ, ਉਹਨਾਂ ਨੂੰ ਵੀ ਤਿਆਰੀ ਦਾ ਮੌਕਾ ਮਿਲਣਾ ਚਾਹੀਦਾ ਨਾ। ਨਹੀਂ, ਉਹਨਾਂ ਦੀ ਤਿਆਰੀ, ਉਹ ਤਾਂ ਕਹਿ ਰਹੇ ਅਸੀਂ ਫਟਾਫਟ ਕਰ ਰਹੇ ਹਾਂ, ਉਹ ਤਾਂ ਦੇ ਆਰ ਗੋਇੰਗ, ਦੇ ਆਰ ਵਰਕਿੰਗ ਐਟ ਵਾਰ ਪੇਸ ਜਿਹਨੂੰ ਕਹਿੰਦੇ ਆ, ਪੂਰੀ ਆਰਮੀ ਪੂਰੀ ਉਹਨਾਂ ਨੇ ਐਡਮਿਨਿਸਟ੍ਰੇਸ਼ਨ ਲਾਤੀ, ਉਹਨਾਂ ਨੂੰ ਕੀ ਪ੍ਰੋਬਲਮ? ਅੱਗੇ ਨੇ ਉਹ, ਅੱਗੇ ਤੋਂ ਕਾਫੀ ਅੱਗੇ। ਚਲੋ ਸ਼ੁਕਰ ਹੈ ਤੁਸੀਂ ਇਹ ਤਾਂ ਐਡਮਿਟ ਕੀਤੇ, ਸਾਡੇ ਨਾਲ ਅੱਗੇ ਨਹੀਂ। ਮਹਿਤਾ ਸਾਹਿਬ, ਸਾਡਾ ਕੰਮ ਲੇਟ ਕਿਉਂ ਹੋ ਰਿਹਾ? ਇੱਕ ਤਾਂ ਇੱਕ ਤਾਂ ਜਿਹੜੀ ਜ਼ਮੀਨ ਐਕਵਾਇਰ ਨਹੀਂ ਹੋ ਰਹੀ ਕਿ, ਮੈਂ ਤਾਂ ਤੁਹਾਨੂੰ ਗਡਕਰੀ ਸਾਹਿਬ ਦਾ ਬਿਆਨ ਯਾਦ ਕਰਵਾ ਰਿਹਾ ਜਿਹੜਾ 4-4.5 ਮਹੀਨੇ ਉਹਨਾਂ ਨੇ ਕਿਹਾ ਸੀਗਾ, ਜ਼ਮੀਨ ਐਕਵਾਇਰ ਕਰਨ ਦਾ ਕੰਮ ਹਜੇ ਵੀ ਮੁਕੰਮਲ ਨਹੀਂ ਹੋਇਆ। ਨਹੀਂ, ਜ਼ਮੀਨ ਐਕਵਾਇਰ ਕਰਨ ਦਾ ਕੰਮ ਜਿਹੜਾ ਹੈਗਾ ਉਹ ਸਾਰੀ ਜਿਹੜੀ ਜ਼ਮੀਨ ਦੀ ਡਿਟੇਲ ਆ ਉਹ ਸਟੇਟ ਗਵਰਨਮੈਂਟ ਨੇ ਦੇਣੀ ਹੈ, ਜਦੋਂ ਸਾਰੀ ਨੋਟੀਫਿਕੇਸ਼ਨ ਹੋ ਜਾਏਗੀ, ਕੇਂਦਰ ਸਰਕਾਰ ਨੇ ਪੈਸਾ ਨੋਟੀਫਿਕੇਸ਼ਨ ਹੋ ਗਿਆ ਨਾ,
ਪਰੀ ਲੈਣ ਦਾ ਪ੍ਰਦਰਸ਼ਨ ਪੇਮੈਂਟ ਕਰਕੇ ਲੈਣ ਦਾ ਪ੍ਰਦਰਸ਼ਨ ਹੋ ਜਾਏਗਾ ਇਫ ਦੇ ਵਾਂਟ ਟੂ ਗੋ ਟੂ ਕੋਰਟ ਐਨਹਾਂਸਮੈਂਟ ਹੋਏਗੀ ਤਾਂ ਕੇਂਦਰ ਸਰਕਾਰ ਦੇਗੀ ਢੱਟੇਲੋ ਮੈਂ ਲਾਸਟ ਦੂਸਰਾ ਇੱਕ ਜਿਹੜੀ ਮੈਂ ਇਸ ਗੱਲ ਕਹਿਣੀ ਚਾਹੁੰਦਾ ਕਿ ਭਾਰਤ ਸਰਕਾਰ ਵੱਲੋਂ ਇੱਕ ਇਹਨੂੰ ਦੋ ਫੇਜ਼ਸ 'ਚ ਜੋ ਅੱਜ ਪ੍ਰੈਸ ਕਾਨਫਰੰਸ ਵਿੱਚ ਉਹਨਾਂ ਨੇ ਦੱਸਿਆ ਕਿ ਦੋ ਫੇਜ਼ 'ਚ ਹੋਏਗਾ ਇੱਕ ਫੇਜ਼ ਜਿਹੜਾ ਹੈਗਾ ਇਹਨਾਂ ਨੇ ਸਪਟੰਬਰ ਤੱਕ ਕੰਪਲੀਟ ਕਰਨਾ ਜਦੋਂ ਪ੍ਰੋਗਰਾਮ ਸ਼ੁਰੂ ਹੋ ਜਾਣੇ ਆ ਔਰ ਉਹਦੇ ਉਸ ਤੋਂ ਬਾਅਦ ਦੂਸਰਾ ਫੇਜ਼ ਚੱਲਣਾ ਸੋ ਇਹ ਇਹ ਜਿਹੜਾ ਹੈਗਾ ਕੰਸਟਰਕਸ਼ਨ ਦਾ ਕੰਮ ਹੈ ਇਹ ਚੱਲਣਾ ਪਾਕਿਸਤਾਨ ਨੇ ਆਪਣੇ ਢੰਗ ਦੇ ਨਾਲ ਆਪਣਾ ਸਿਸਟਮ ਚਲਾਉਣਾ ਔਰ ਅਸੀਂ ਆਪਣਾ ਸਿਸਟਮ ਚਲਾਉਣਾ ਇੱਧਰ ਆਪਣੀ ਕੰਸਟਰਕਸ਼ਨ ਕਰਨੀ ਹੈ ਜਿਹੜੀ ਮੀਟਿੰਗ ਹੋਣੀ ਹੈ 2 ਅਪ੍ਰੈਲ ਨੂੰ ਉਹਦੇ 'ਚ ਜਿਹੜੀਆਂ ਅਗਲੀ ਮੋਡੈਲਿਟੀ ਦਾ ਉਹ ਡਿਸਕਸ ਹੋਣਗੇ ਠੀਕ ਹੈ ਢੱਟੇਲੋ ਮੈਂ ਤੁਹਾਡੇ ਨਾਲ ਇਹ ਚਰਚਾ ਸਮਾਪਤ ਕਰੂੰਗਾ ਲਾਸਟ ਪੁਆਇੰਟ ਤੁਹਾਡੇ ਲੈਣੇ ਮੈਂ ਜਿਹੜੇ ਪਾਕਿਸਤਾਨ 'ਚ ਸਿੱਖ ਭਾਈਚਾਰਾ ਵਸਦਾ ਹੈਗਾ ਜਾਂ ਵਿਦੇਸ਼ਾਂ ਵਿੱਚ ਜਿਹੜਾ ਸਿੱਖ ਭਾਈਚਾਰਾ ਵਸਦਾ ਹੈਗਾ ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹਨਾਂ ਵਿੱਚ ਕੋਈ ਫਰਕ ਹੈਗਾ ਜਿਹੜੇ ਪਾਕਿਸਤਾਨ ਸਿੱਖ ਵਸਦੇ ਆ ਅਤੇ ਜਿਹੜੇ ਦੂਜੇ ਹੋਰ ਮੁਲਕਾਂ 'ਚ ਵਸਦੇ ਆ ਉਹਨਾਂ ਦੀਆਂ ਮੰਗਾਂ 'ਚ ਕੋਈ ਫਰਕ ਹੈਗਾ ਦੇਖੋ ਜਿਹੜੇ ਪਾਕਿਸਤਾਨ 'ਚ ਸਿੱਖ ਵਸਦੇ ਆ ਉਹਨਾਂ ਦਾ ਕੋਈ ਵੀਜ਼ਾ ਲੈਣ ਦੀ ਲੋੜ ਨਹੀਂ ਉਹ ਤਾਂ ਸਟੇਟਵੇ ਦੇ ਕੇ ਗੋ ਦੇ ਉਹਨਾਂ ਲਈ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ ਕੋਈ ਹਿੰਡਰੈਂਸ ਹੀ ਨਹੀਂ ਹੈਗੀ ਜਿਹੜੇ ਬਾਹਰਲੇ ਸਿੱਖ ਵਸਦੇ ਆ ਦੂਸਰੇ ਮੁਲਕਾਂ ਦੇ ਵਿੱਚ ਉਹਨਾਂ ਨੂੰ ਤਾਂ ਆਫਕੋਰਸ ਵੀਜ਼ਾ ਜਾਂ ਨੋਨ ਨਹੀਂ ਜਿਹੜੀਆਂ ਕਾਮਨਵੈਲਥ ਕੰਟਰੀਜ਼ ਆ ਜਾਂ ਅਮੈਰੀਕਾ ਵਗੈਰਾ ਉਹਨਾਂ ਨੂੰ ਤਾਂ ਵੀਜ਼ਾ ਲੈਣ ਦੀ ਲੋੜ ਹੀ ਨਹੀਂ ਦੇ ਕੈਨ ਸਟੇਟਵੇ ਲੈਂਡ ਐਂਡ ਦੇ ਕੈਨ ਗੋ ਦੇਅਰ ਤੋ ਸਮੱਸਿਆ ਤਾਂ ਹੈਗੀ ਹੈ ਹਿੰਦੁਸਤਾਨ ਦੇ ਵਿੱਚ ਜਿਹੜੇ ਵਸਦੇ ਸਿੱਖਾਂ ਦੀ ਉਹਨਾਂ ਨੂੰ ਤੁਸੀਂ ਜਿਹੜਾ ਅੱਜ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਨਾ ਅਨਫੋਰਚੂਨੇਟਲੀ ਜਿਹੜਾ ਪੰਜਾਬ ਦਾ ਰਿਪ੍ਰੈਜੈਂਟੇਟਿਵ ਆ ਉੱਥੇ ਬੈਠਾ ਉਸ ਮੀਟਿੰਗ ਦੇ ਵਿੱਚ ਕੌਣ ਆ ਕੌਣ ਨਹੀਂ ਆਈ ਡੋਂਟ ਨੋ ਹੀ ਵਾਜ਼ ਵੈਰੀ ਇਲ ਇਨਫੋਰਮਡ ਹੀ ਵਾਜ਼ ਨੋਟ ਫੁੱਲੀ ਪ੍ਰਪੇਅਰਡ ਉਸ ਨੂੰ ਇਹ ਸਾਰੇ ਮੁੱਦੇ ਉਠਾਉਣੇ ਚਾਹੀਦੇ ਸੀ ਉਸ ਦੀ ਪ੍ਰੋਪਰ ਬਰੀਫਿੰਗ ਹੋਣੀ ਚਾਹੀਦੀ ਸੀ ਔਰ ਉਹ ਗੱਲਾਂ ਜਿਹੜੀਆਂ ਅਮਰਿੰਦਰ ਸਿੰਘ ਨੇ ਬਾਹਰ ਕਹੀਆਂ ਪ੍ਰੈਸ ਨੂੰ ਉਹ ਗੱਲਾਂ ਉਸ ਦੇ ਮਾਈਂਡ ਦੇ ਵਿੱਚ ਪਾਉਣੀਆਂ ਚਾਹੀਦੀਆਂ ਸੀ ਤਾਂ ਕਿ ਇਸ ਕਿਸਮ ਦੀਆਂ ਸਮੱਸਿਆਵਾਂ ਖਾਸ ਤੌਰ 'ਤੇ ਜਿਹੜੇ ਵਿਲੇਜ ਫੋਕ ਆ ਵਿਚਾਰੇ ਔਰ ਔਰਤਾਂ ਉੱਥੇ ਪਿੰਡਾਂ 'ਚ ਰਹਿ ਰਹੀਆਂ ਉਹ ਵਿਚਾਰੀਆਂ ਕਿੱਥੇ ਜਾਣਗੀਆਂ ਪਾਸਪੋਰਟ ਬਣਾਉਣ ਲਈ ਨਾ ਤਾਂ ਉਹਨਾਂ ਕੋਲ ਪੈਸੇ ਆ ਵਿਚਾਰਿਆਂ ਕੋਲ ਤੁਹਾਡੇ ਮੁਤਾਬਕ ਪਾਸਪੋਰਟ ਸਭ ਤੋਂ ਵੱਡਾ ਅੜਿੱਕ ਆ ਯਾ ਆਫ ਕੋਰਸ ਇਟ ਇਜ਼ ਵਨ ਆਫ ਦੈਮ ਇਟ ਇਜ਼ ਵਨ ਆਫ ਦੈਮ ਇਟ ਇਜ਼ ਵਨ ਆਫ ਦੈਮ ਹੋਰ ਤੁਹਾਨੂੰ ਕੀ ਅੜਿੱਕਾ ਲੱਗਿਆ ਦੂਸਰੇ ਅੜਿੱਕਿਆ ਕੋਈ ਹੋਰ ਕਿਸੇ ਕਿਸਮ ਦੀ ਹੈਸਲ ਵੀ ਤੁਸੀਂ ਇਹ ਵੈਰੀਫਿਕੇਸ਼ਨ ਕਰਾਉਣੀ ਹੈ ਇਹ ਕਰਾਉਣਾ ਉਹ ਕਰਾਉਣਾ ਸਿੰਪਲੈਸਟ ਥਿੰਗ ਇਜ਼ ਜਾਂ ਤਾਂ ਤੁਸੀਂ ਆਧਾਰ ਕਾਰਡ ਜੇ ਆਧਾਰ ਕਾਰਡ ਵੀ ਨਹੀਂ ਪਿੰਡਾਂ 'ਚ ਤਾਂ ਮੇਰੇ ਖਿਆਲ ਬਹੁਤੇ ਲੋਕਾਂ ਕੋਲ ਤੋ ਪਿੰਡ ਦੇ ਸਰਪੰਚ ਤੋਂ ਇੱਕ ਮੋਹਰ ਲਗਵਾ ਕੇ ਦੱਸ ਕੇ ਕਰਾਓ ਗੱਲ ਮੈਂ ਮਿੱਤਲ ਸਾਹਿਬ ਇੱਕ ਹੋਰ ਬੇਨਤੀ ਕਰਨੀ ਕਿ ਇਹ ਭਾਰਤ ਸਰਕਾਰ ਨੇ ਜਿਹੜਾ ਕਿ ਮੇਨਲੀ ਕੰਮ ਭਾਰਤ ਸਰਕਾਰ ਨੇ ਕਰਨਾ ਉੱਥੇ ਇਹ ਨਾ ਹੋਵੇ ਕਿਉਂਕਿ ਇਹ ਹਮੇਸ਼ਾ ਹੁੰਦੀ ਗੱਲ ਕਿ ਡੈਵਲ ਲਾਈਜ਼ ਇਨ ਡਿਟੇਲ ਇਹ ਨੈਗੋਸ਼ੀਏਸ਼ਨ ਇਹਨਾਂ ਨੇ ਕਰਨੀ ਆ ਸੈਟਲਮੈਂਟ ਇਹਨਾਂ ਨੇ ਕਰਨੀ ਹੈ ਐਗਰੀਮੈਂਟ ਬਣਾਉਣੇ ਭਾਰਤ ਸਰਕਾਰ ਨੇ ਬਣਾਉਣੇ ਹੈਗੇ ਪੰਜਾਬ ਸਰਕਾਰ ਤਾਂ ਬੇਨਤੀ ਕਰ ਸਕਦੀ ਹੈ ਨਾ ਕਹਿ ਹੀ ਸਕਦੀ ਹੈ ਨਾ ਜੀ ਪਰ ਪੁਆਇੰਟ ਆਫ ਵਿਊ ਤਾਂ ਦੱਸ ਸਕਦੀ ਹੈ ਨਾ ਪੰਜਾਬ ਦੇ ਲੋਕਾਂ ਦਾ ਦੂਜੀ ਗੱਲ ਇਹ ਉੱਥੇ ਇਹ ਨਾ ਹੋਵੇ ਕਿ ਬੰਦੇ ਦੇ 24 ਘੰਟੇ ਉੱਥੇ ਜਾਣਾ 24 ਘੰਟੇ 10 ਘੰਟੇ ਉੱਥੇ ਲੱਗ ਜਾਣੇ ਚੈੱਕ ਪੋਸਟ 'ਤੇ ਲੱਗ ਜਾਣ ਸਾਡੇ ਇੱਦਾਂ ਆਪੇ ਉੱਥੇ ਕੀ ਜਾ ਕੇ ਕਰੇਗਾ ਉਹ ਸੋ ਇੱਦਾਂ ਜਿਹੜਾ ਜਿੰਨਾ ਹੈਸਲ ਫ੍ਰੀ ਘੱਟ ਤੋਂ ਘੱਟ ਹੋਵੇ ਤੇ ਬੰਦਾ ਜਾਵੇ ਤੇ 10 ਮਿੰਟਾਂ ਦੇ ਪੰਜਾਂ ਅੱਗੇ ਕ੍ਰਾਸ ਕਰ ਜੇ ਮੈਂ ਤੁਹਾਨੂੰ ਸਿੰਗਾਪੁਰ ਦੀ ਐਗਜ਼ਾਮਪਲ ਦਿੱਤੀ ਹੈ 5 ਮਿੰਟਾਂ 'ਚ ਵਿਦਨ 5 ਮਿੰਟਸ ਮੈਂ ਤੁਹਾਨੂੰ ਦੱਸ ਸਕਦਾ ਹਾਂ ਤੁਸੀਂ ਸਿੰਗਾਪੁਰ ਦੀ ਜਿਹੜੀ ਤੁਸੀਂ ਗੱਲ ਕੀਤੀ ਸੀ ਨਾ ਚਲੋ ਉਹ ਵੈਸੇ ਆਊਟ ਆਫ ਦੀ ਕੰਟੈਕਸਟ ਹੈ ਉਹਦਾ ਕੋਈ ਰੈਲੇਵੈਂਸ ਨਹੀਂ ਹੈ ਪਰ ਜਿਹੜਾ ਸਿੰਗਾਪੁਰ 'ਚ ਪਾਸਪੋਰਟ ਰੱਖ ਲੈਂਦੇ ਆ ਔਰ ਬੰਦੇ ਨੂੰ ਆਪਣੀ ਗੱਡੀ 'ਚ ਭੇਜਦੇ ਆ ਕਿਤੇ ਇਕੱਲੇ ਨਹੀਂ ਜਾਣ ਦਿੰਦੇ ਇਸ ਕਰਕੇ ਉੱਥੇ ਜਾ ਨਹੀਂ ਸਕਦਾ ਦੂਸਰੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਡਿਟੇਲਸ ਡੈਵਲਾਈਜ਼ਿੰਗ ਦੀ ਡਿਟੇਲਸ ਦੇਖੋ ਜਿਹੜੀ ਡਿਸਕਸ਼ਨ ਹੋਣੀ ਹੈ ਜੋ ਵੀ ਮੀਟਿੰਗ ਹੋਣੀ ਹੈ ਪੰਜਾਬ ਸਰਕਾਰ ਦਾ ਨੁਮਾਇੰਦਾ ਉਹਦੇ ਵਿੱਚ ਨਾਲ ਬੈਠਦਾ ਪੰਜਾਬ ਸਰਕਾਰ ਦਾ ਪੁਆਇੰਟ ਆਫ ਵਿਊ ਤੁਸੀਂ ਉਹਦੇ 'ਚ ਰੱਖ ਸਕਦੇ ਹੋ ਔਰ ਜੋ ਵੀ ਦੋਨੋਂ ਦੇਸ਼ਾਂ ਦੇ ਵਿੱਚ ਸਾਰੀਆਂ ਗੱਲਾਂ ਆਉਣ ਤੋਂ ਬਾਅਦ ਜੋ ਸਹਿਮਤੀ ਬਣੇਗੀ ਉਹਦੇ ਬਿਹਾਫ ਉੱਤੇ ਉਹਦੇ ਬੇਸਿਸ ਦੇ ਉੱਤੇ ਬਿਲਕੁਲ ਬਿਲਕੁਲ ਤੁਹਾਡਾ ਪੁਆਇੰਟ ਆਫ ਵਿਊ ਜੋ ਤੁਸੀਂ ਰੱਖਣਾ ਚਾਹੋਗੇ ਤੁਹਾਨੂੰ ਪੂਰੀ ਆਜ਼ਾਦੀ ਹੈ ਠੀਕ ਹੈ ਤੁਸੀਂ ਮੀਟਿੰਗ 'ਚ ਆਪਣਾ ਪੂਰਾ ਪੁਆਇੰਟ ਆਫ ਵਿਊ ਰੱਖਣਾ ਮੈਂ ਸਮਝਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਰਿਪ੍ਰੈਜ਼ੈਂਟੇਟਿਵ ਚਾਹੀਦਾ ਹਰਜੀਤ ਸਿੰਘ ਜੀ ਹੋਣਾ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਸਜੀਪੀਸੀ ਦਾ ਹੋਣਾ ਚਾਹੀਦਾ ਜ਼ਰੂਰ ਹੋਣਾ ਚਾਹੀਦਾ ਤਾਂ ਜੋ ਕਿਸੇ ਤਰੀਕੇ ਦੀ ਕੋਈ ਮੁਸ਼ਕਲਾਂ ਨਾ ਆਵੇ ਜਿੱਥੇ ਤੱਕ ਮੈਨੂੰ ਯਾਦ ਹੈ ਕਿ ਸ਼ਾਇਦ ਜਿੱਥੇ ਤੱਕ ਮੈਨੂੰ ਯਾਦ ਹੈ ਕਿ ਇਹ ਸਾਰੀਆਂ ਮੀਟਿੰਗਾਂ ਤੋਂ ਪਹਿਲੇ ਜਿੰਨੀਆਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਔਰ ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਵਿਦੇਸ਼ਾਂ ਤੋਂ ਵੀ ਆਈਆਂ ਸੀ ਜਿਨ੍ਹਾਂ ਨੇ ਆ ਕੇ ਪ੍ਰਧਾਨ ਮੰਤਰੀ ਜੀ ਨਾਲ ਹੋਮ ਮਿਨਿਸਟਰੀ ਦੇ ਨਾਲ ਸਾਰੀ ਗੱਲਬਾਤ ਕੀਤੀ ਸੀ ਔਰ ਇਸ ਲਾਂਘੇ ਦੇ ਬਾਰੇ 'ਚ ਆਪਣੇ ਆਪਣਾ ਵਿਊ ਪੁਆਇੰਟ ਰੱਖਿਆ ਵਿਕਰਮ ਜੀ ਲਾਸਟ ਪੁਆਇੰਟ ਵਿਕਰਮ ਜੀ ਇੱਕ ਗੱਲ ਕਹੀ ਗਈ ਹੈ ਕਿ ਹੱਥ ਨਹੀਂ ਮਿਲਾਇਆ ਸੀ ਦੁਪਹਿਰ ਦਾ ਖਾਣਾ ਜ਼ਰੂਰ ਇਕੱਠਾ ਖਾਧਿਆ ਹੈਗਾ ਹੱਥ ਮਿਲ ਸਕਦੇ ਆ ਅਗਲੀਆਂ ਮੀਟਿੰਗਾਂ ਦੇ ਵਿੱਚ ਦਿਲ ਮਿਲ ਸਕਦੇ ਆ ਨਹੀਂ ਕੜੱਤਨ ਦੂਰ ਹੋ ਸਕਦੀ ਹੈ ਕੜੱਤਨ ਦੂਰ ਹੋ ਸਕਦੀ ਹੈ ਪੋਟੈਂਸ਼ੀਅਲ ਹੋ ਸਕਦਾ ਬਟ ਸਭ ਤੋਂ ਵੱਡੀ ਪ੍ਰੋਬਲਮ ਇਹ ਹੈਗੀ ਹੈ ਕਿ ਜਿਹੜੀ ਇਹ ਇੰਡੀਆ ਸਾਈਡ ਦੀ ਪ੍ਰੋਜੈਕਸ਼ਨ ਹੈ ਉਹ ਇਹ ਹੈ ਕਿ ਫਸਟਲੀ ਕਿ ਟੈਰਰ ਐਂਡ ਟਾਕਸ ਕਾਂਟ ਗੋ ਟੂਗੈਦਰ ਠੀਕ ਹੈ ਨਾ ਦੂਜੀ ਗੱਲ ਦੇਖੋ ਵੈਨਿਊ ਆਫ ਮੀਟਿੰਗ ਇਹਨਾਂ ਨੇ ਜਾ ਕੇ ਅਟਾਰੀ ਬਾਰਡਰ 'ਤੇ ਕੀਤੀ ਹੈ ਦਿੱਲੀ 'ਚ ਨਹੀਂ ਕੀਤੀ
ਵਾਪਸ ਤੁਰ ਗਏ। ਸੋ ਇਹ ਪੋਲੀਟੀਕਲ ਮੈਸੇਜ ਹੈ, ਇਹਨਾਂ ਨੇ ਬਿਲਕੁਲ ਪੋਲੀਟੀਕਲ ਮੈਸੇਜ, ਕਿਉਂਕਿ ਲੋਕ ਸਭਾ ਇਲੈਕਸ਼ਨ ਆ ਰਹੀ ਹੈ, ਲੈਣਾ ਨਹੀਂ ਚਾਹੁੰਦਾ ਇਹ, ਇਹਨਾਂ ਨੇ ਬਿਲਕੁਲ ਪੋਲੀਟੀਕਲੀ ਮੈਸੇਜ ਕੀਤਾ ਇਨ ਟੂ ਫਰੇਮਵਰਕ, ਪੋਲੀਟੀਕਲ ਮੈਸੇਜ ਔਰ ਦੂਜਾ ਪੋਲੀਟੀਕਲ ਮੈਸੇਜ ਕਿ ਅਸੀਂ ਸਿਕਿਉਰਿਟੀ, ਸਿਕਿਉਰਿਟੀ ਸਾਨੂੰ ਸਿਕਿਉਰਿਟੀ ਦਾ ਬਹੁਤ ਫਿਕਰ ਹੈ, ਅਸੀਂ ਪਾਸਪੋਰਟ 'ਤੇ ਜਾਣ ਜਾਵਾਂਗੇ, ਅਸੀਂ ਖਾਲਿਸਤਾਨ ਦੀ ਪੂਰੀ ਗੱਲ ਕੀਤੀ ਹੈ, ਅਸੀਂ ਬਿਲਕੁਲ ਕੋਈ ਅਲਾਓ ਨਹੀਂ ਕਰਾਂਗੇ, ਇਹਨਾਂ ਨੂੰ ਆਪਣੇ ਹਿੰਦੁੱਤਵਾ ਵੋਟਰਸ ਦੀ ਫਿਕਰ ਹੈ। ਯਾਨੀ ਕਿ ਕੁੱਲ ਮਿਲਾ ਕੇ ਜੇ ਉਧਰੋਂ ਕੁਝ ਅੜਿੱਕੇ ਹੈਗੇ ਤੇ ਇਧਰੋਂ ਅੜਿੱਕੇ ਹੈਗੇ ਪੂਰੇ ਹੈਗੇ ਜੀ, ਇੱਥੇ ਵੀ ਕੇਪੀ ਜੀ ਜਿਹੜਾ ਕਰਤਾਰਪੁਰ ਸਾਹਿਬ ਦਾ ਨਾ ਜੀ, ਇਹ ਜਿਹੜਾ ਲਾਂਘਾ ਹੈਗਾ ਇਹ ਦੋਨਾਂ ਦੇਸ਼ਾਂ ਦੇ ਵਿੱਚ ਹਾਲ ਸੁਧਾਰਨ ਵਾਸਤੇ ਕੇਂਦਰ ਬਿੰਦੂ ਬਣ ਸਕਦਾ। ਚਲੋ ਜੀ, ਚੰਗੀ ਗੱਲ ਹੈ। ਇੱਕੋ ਗੱਲ ਕਹਾਂਗਾ ਫਟਾਫਟ, ਆਏ ਟਾਈਮ ਤੁਸੀਂ ਜ਼ਿਆਦਾ ਲੈ ਰਹੇ ਹੋ ਸਾਰੇ। ਇੱਕ ਲਾਸਟ ਗੱਲ ਕਹਾਂਗਾ, ਕਰਤਾਰਪੁਰ ਸਾਹਿਬ ਲਾਂਘਾ ਕੇਂਦਰ ਬਿੰਦੂ ਬਣੇ ਜਾਂ ਭਾਰਤ ਸਰਕਾਰ, ਭਾਰਤ ਦੀ ਜਨਤਾ ਔਰ ਪਾਕਿਸਤਾਨ ਇਸ ਦਾ ਕੇਂਦਰ ਬਿੰਦੂ ਬਣੇ, ਪਾਕਿਸਤਾਨ ਜਦੋਂ ਤੱਕ ਆਪਣੀਆਂ ਹਰਕਤਾਂ ਆਤੰਕਵਾਦ ਦੇ ਬਾਰੇ 'ਚ ਨਹੀਂ ਸੁਧਾਰਦਾ, ਉਦੋਂ ਤੱਕ, ਅੱਜ ਵੀ ਭਾਰਤ ਸਰਕਾਰ ਦਾ ਵਿਊਜ਼ ਬੜਾ ਕਲੀਅਰ ਸੀ ਕਿ ਅਸੀਂ ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲ ਕਰ ਰਹੇ ਹਾਂ। ਇਸ ਦਾ ਮਤਲਬ ਇਹ ਨਹੀਂ ਹੈ ਕਿ ਬਾਇਲੈਟਰਲ ਟਾਕਸ ਸ਼ੁਰੂ ਹੋ ਗਈਆਂ, ਬਾਇਲੈਟਰਲ ਟਾਕਸ ਜਿਹੜੀਆਂ ਹੈਗੀਆਂ ਉਹ ਆਤੰਕਵਾਦ ਦੇ ਨਾਲ ਜਿਹੜਾ ਹੈ ਉਹ ਇੱਕ ਡਿਫਰੈਂਟ ਚੈਪਟਰ ਹੈ। ਇਹ ਅਸੀਂ ਹਿੰਦੁਸਤਾਨ ਦੀ ਔਰ ਗੁਰੂ ਨਾਨਕ ਲੇਵਾ ਜਨਤਾ ਦੀ ਭਾਵਨਾਵਾਂ ਨੂੰ ਦੇਖ ਕੇ ਕਰ ਰਹੇ ਹਾਂ, ਬਾਇਲੈਟਰਲ ਟਾਕਸ ਜਿਹੜੀਆਂ ਉਹਦੀਆਂ ਕੰਡੀਸ਼ਨ ਸੈਪਰੇਟ ਹੈ। ਔਰ ਚਲੋ ਦੁਆਲੀ ਗੱਲਬਾਤ ਦੀ ਆਸ ਤਾਂ ਹੈਗੀ ਹੈ ਕਿ ਆਸ ਹੀ ਨਾ ਰੱਖੀਏ, ਨਹੀਂ ਪਾਕਿਸਤਾਨ ਆਪਣੇ ਆਪ ਨੂੰ ਠੀਕ ਕਰੇਗਾ, ਗੁਰੂ ਨਾਨਕ ਸਾਹਿਬ ਦੇ ਫਲਸਫੇ ਦੇ ਵਿੱਚ ਤਾਂ ਆਸ ਹੀ ਹੈ। ਨਹੀਂ ਬਿਲਕੁਲ ਨਹੀਂ ਨਹੀਂ ਆਸ ਹੀ ਕਰਨਾ ਹੈ, ਬਿਲਕੁਲ ਆਸ ਹੀ ਕਰਨਾ ਹੈ, ਗੁਰੂ ਨਾਨਕ ਸਾਹਿਬ ਦੇ ਫਲਸਫੇ ਚ ਬਿਲਕੁਲ ਇਹ ਆਸਾਂ ਉਮੀਦਾਂ ਰੱਖੋ। ਕੇਪੀ ਜੀ ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਕਿ ਇਹ ਕੇਂਦਰ ਬਿੰਦੂ ਬਣ ਸਕਦਾ ਪਾਕਿਸਤਾਨ, ਬਸ਼ਰਤੇ ਪਾਕਿਸਤਾਨ ਆਪਣੇ ਆਪ ਨੂੰ ਸੁਧਾਰੇ, ਆਤੰਕਵਾਦ ਦੇ ਖਿਲਾਫ ਸਾਡੀ ਲੜਾਈ ਦੇ ਵਿੱਚ ਸਾਡਾ ਸਹਿਯੋਗੀ ਬਣੇ। ਚਲੋ ਮੈਂ ਤਾਂ ਅਪੀਲ ਕਰਦਾ ਦੋਨਾਂ ਮੁਲਕਾਂ ਦੇ ਨੁਮਾਇੰਦੇ ਹੈਗੇ ਆ, ਉਹ ਉੱਥੋਂ ਦੇ ਬਸ਼ਿੰਦਿਆਂ ਨੂੰ ਡਰਾਇਆ ਨਾ ਕਰਨ, ਅਤੇ ਜਿਹੜੀ ਗੱਲਬਾਤ ਅੱਗੇ ਵਧਾਉਣੀ ਹੈਗੀ ਉਸ ਤਰੀਕੇ ਨਾਲ ਗੱਲਬਾਤ ਅੱਗੇ ਵਧਾਉਣ, ਜਿਹੜਾ ਟੈਰਰਿਜ਼ਮ ਦਾ ਖਾਤਮਾ ਕਰਨਾ ਹੈਗਾ ਉਸ ਗੱਲ ਵੱਲ ਅੱਗੇ ਵਧਾਉਣ। ਮੈਂ ਇਹੀ ਕਹਿ ਰਿਹਾ ਹਾਂ, ਸਿਰਫ ਬਿਆਨਬਾਜ਼ੀ ਤੱਕ ਸੀਮਤ ਨਾ ਹੋਵੇ, ਆਤੰਕਵਾਦ ਨੂੰ ਬਿਆਨਬਾਜ਼ੀ ਤੱਕ ਸੀਮਤ ਨਾ ਹੋਵੇ, ਆਤੰਕਵਾਦ ਨੂੰ ਖਤਮ ਕਰਨ 'ਚ ਸਾਡੇ ਸਹਿਯੋਗੀ ਬਣਨ। ਠੀਕ ਹੈ, ਬਹੁਤ ਧੰਨਵਾਦ ਮਿੱਤਰ ਸਾਹਿਬ ਤੁਹਾਡਾ, ਸਵੈਸ ਸਾਹਿਬ ਤੁਹਾਡਾ, ਹਰਦੀਪ ਸਿੰਘ ਤੁਹਾਡਾ ਬਹੁਤ ਧੰਨਵਾਦ, ਡਾਕਟਰ ਢਿੱਲੋਂ ਤੁਹਾਡਾ ਬਹੁਤ ਧੰਨਵਾਦ, ਵਿਕਰਮਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ। ਲਾਂਘੇ ਦੀ ਗੱਲ ਤੁਰਦੇ ਕੋਈ ਸਵਾਲ ਆਉਂਦੇ ਹੈਗੇ ਅਤੇ ਸਵਾਲ ਆਉਣੇ ਵੀ ਚਾਹੀਦੇ ਹੈਗੇ ਨਾ, ਜਵਾਬ ਲੱਭਣਾ ਵੀ ਲਾਜ਼ਮੀ ਹੈਗਾ। ਅਗਲੀਆਂ ਬੈਠਕਾਂ ਵੀ ਹੋਣਗੀਆਂ, ਬੈਠਕ ਦੇ ਵਿੱਚ ਜੋ ਕੁਝ ਹੋਵੇਗਾ ਕੋਸ਼ਿਸ਼ ਕਰਾਂਗੇ ਤੁਹਾਡੇ ਤੱਕ ਹਰ ਇੱਕ ਗੱਲ ਪਹੁੰਚਾਈ ਜਾਵੇ ਜਿੰਨੀਆਂ ਸਰਕਾਰਾਂ ਸਾਨੂੰ ਦੱਸਣਗੀਆਂ, ਮੀਡੀਆ ਨੂੰ ਬਰੀਫ ਕਰਨਗੀਆਂ। ਜਿਹੜੀਆਂ ਗੱਲਾਂ ਨਹੀਂ ਦੱਸਣਗੀਆਂ, ਜਿਹੜੀ ਢਿੱਡ ਵਿੱਚ ਰੱਖਣਗੀਆਂ ਉਹ ਤਾਂ ਅਸੀਂ ਵੀ ਨਹੀਂ ਕੱਢ ਸਕਦੇ, ਤੁਸੀਂ ਸਮਝ ਸਕਦੇ ਹੋ ਇਹਨਾਂ ਦੇ ਢਿੱਡ ਵਿੱਚ ਕੀ ਹੈ, ਮੂੰਹ 'ਚ ਕੀ ਹੈਗਾ, ਮਨ ਵਿੱਚ ਕੀ ਹੈਗਾ, ਦਿਲ 'ਚ ਕੀ ਹੈਗਾ, ਕਿਉਂਕਿ ਹੱਥ ਤਾਂ ਅਜੇ ਮਿਲੇ ਨਹੀਂ ਗਏ। ਕੋਸ਼ਿਸ਼ ਕਰ ਰਹੇ ਹਾਂ ਕਿ ਹੱਥ ਵੀ ਮਿਲ, ਦਿਲ ਵੀ ਮਿਲ, ਪਰ ਟੈਰਰਿਜ਼ਮ 'ਤੇ ਇਹ ਇੱਕਜੁੱਟ ਹੋ ਜਾਣ ਕਿ ਉਸ ਦਾ ਖਾਤਮਾ ਕਰਨਾ, ਉਸ ਦੇ ਖਿਲਾਫ ਜੰਗ ਲੜਨੀ ਹੈ। ਇੱਕ ਦੂਜੇ ਦੇ ਖਿਲਾਫ ਜੰਗ ਲੜਨ ਵਾਲਾ ਜਿਹੜਾ ਵਾਰ ਵਾਰ ਏਜੰਡਾ ਸੈੱਟ ਕੀਤਾ ਜਾਂਦਾ ਉਸ ਤੋਂ ਪਾਸੇ ਰਹਿਣਾ ਬਿਹਤਰ ਹੈ, ਕਿਉਂਕਿ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ। ਬਹੁਤ ਧੰਨਵਾਦ।